ਪਲਵਿੰਦਰ ਇਸ ਵੇਲੇ ਸਕਾਈਪ ਦੇ ਰਾਹੀਂ ਸਾਡੇ ਨਾਲ ਸ਼ਾਮਲ ਹੋ ਰਹੇ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਹੈਲੋ ਪਲਵਿੰਦਰ। Thank you, Taranam. I guess a new way of interacting. Hana, वैसे सच्ची स्टूडियो दे विच आमो सामने बैंड दा अपना ही स्वाद है, पर हुण अपने आप नूं ना समय दे नाल नाल टालना पैणा। और ए वधिया गल ए कि सिर्फ लोकी सुन ही नहीं सकदे सानू, बाद दे विच इस सैगमेंट नूं देख भी सकदे साडे यूट्यूब चैनल उत्ते, ते फायदे भी बहुत ने। सो तुहाडा खूबसूरत चेहरा भी मैं देख सकदी हां, विच इज रियली नाइस। बट आई मैनेज टू। अच्छा, ये जिहड़ी मॉम गिल्ट है, पहला तो जो तुम प्रैगनेंट होंगे हो ना उदों तो ही गिल्ट होनी शुरू हो जाती है, पता नहीं क्यों कुदरती तौर पर थोड़ा ऑल ऑफ अ सडन लगना शुरू हो जाता कि तुम एक ह्यूमन की रिस्पोंसिबिलिटी तो मोढ़िया उत्ते हुण हैगी है, तो लोग भी थोड़ा गिल्टी फील करवाना शुरू कर देंगे जे तुम कोई खाना पुट्ठा सीधा खा रहे हो, क्रेविंग कोई अजीबो गरीब हो गई तो गिल्टी है ना, तो जे तुम वर्कआउट नहीं कर रहे बाकी मामा वाग जो प्रैगनेंट ने दे आर इन शेप तो गिल्टी। सो ये गिल्ट की शुरुआत आई फील लाइक द मोमेंट यू से के यू आर प्रेगनेंट ये शुरू हो जाती है, ये की वजह है, वाई? या एंड एग्जैक्टली जिवें तरनम तुसी क्या गा, तुसी देखो कि एक्चुअली ना साडी सोसाइटी या हर कल्चर दे विच साडे लई ऑलरेडी एजेंडा सैट कीता पिया हुंदा वा, यू नो इट्स ऑलरेडी गिवन टू यू। सो बिफोर यू बिकम अ मदर लाइक दिस कल्चर, यू नो थानू एक बुक एक मैन्यूअल दिंदे आ विच इज द मेंटल मैन्यूअल, राइट? करना वा तुसी किस किस चीज ते यू नो करना वा, सो ऑलरेडी यू मैन्यूअल ले आउट हुंदा विदाउट कंसिडरिंग यू इन द पिक्चर, राइट? सो बिकॉज ऑलरेडी एंड जे तुसी देखियो ना तरन्नम, लुक एट हाउ साडियां मदर्स ने सानू किवें पालिया थ्रू दैट गिल्ट, यू नो। एंड कई बार मैं हमेशा कहनी हुंनी आ कि यू नो आपां इथे यू नो ब्रॉट अप आं ते आपां अपनियां मदर्स नूं बहुत वखरे आ, पर कई बार उन्हां दे नाल बैठी दा ते पता लगी दा कि साडे प्रैशर ते उन्हां दे प्रैशर बहुत सिमिलर ने। आई थिंक यूनिवर्सल चीज आ कि मामां दे प्रैशर ना दुनिया भर दे विच सेम ही ने। कई बार सानू लग्या कि साडा इन्ना एवोल्यूशन हो गया, असी वधिया साडी यू नो असी एक लाइक मॉडर्नाइज्ड हो गए, असी इवॉल्व हो गए, पर जो तुसी बैक उस कंडीशनिंग ते जाने कि साडे दिमाग की जड़ी कंडीशनिंग आ वो जो साडे मदर्स की कीती हुई है उवें साडी कीती हुई है, साडे लई सिर्फ एनवायरमेंट वखरा, असी एक वक्री सिर्फ कंट्री दे विच बैठे हां। मैं अक्सर आपदे क्लाइंट्स नूं कहनी हुंनी आ कि यू नो असी दूसरी कंट्री तो माइग्रेट हुंने आ, सानू पाया उन्हां मावां ने जिन्हां ने यू नो सो जिहड़ा एक बिलीफ सिस्टम है जिहड़ी एक कंडीशनिंग है ना वह सानू विरासत विच मिली भी है तरन्नम। आई थिंक इहदी वजह यह भी है कि किते ना किते ये क्योंकि यह सिलसिला चलता आ रहा है सदियों तो कि जे माँ बनना है तो औरत ने बनना, तो वो जी एक्सपैक्टेशन है कि हर माँ जी चंगी मतलब चंग हर औरत चंगी माँ होनी होनी है। हुण तुहानू पता है कि नहीं पता कि एक बच्चे की परवरिश किदां करनी है, पालन पोषण किदां करना है, तुहाडे ते ऑलरेडी ये प्रैशर है कि तुसी एक्सपेक्टेशन अपने उत्ते ऑलरेडी पा दिती कि मैं ये जिहड़ा बाकी मैनू कोई काम आवे ना आवे ये काम तो मैं चंगी तरह करना ही करना, जे काम मैं चुनिया है तो माँ बनन दा है ना, तो वो जिहड़ी जिम्मेदारी है वो बोझ चुकी फिरदे आ, और वो एक्सपेक्टेशन ना काफ़ी हद तक मैनू लगता आपां अपने उपर पाउने आ बाकियां नालों। एंड जी हाँ तरन्नम, जिस कल्चर दे विच पता की आ असी एक परफेक्शन वाला कल्चर दे पिछे भज रहे हां, एंड दैट इज अ प्रेशर, you know, to chase that perfection is like, you know, har cheez de vich assi perfect hoiye, and jehdi saadi mother guilt actually eh jehda nazariya na oh distorted a, because assi is nu is journey nu is life nu ek perfect life banaun di piche bhaj rahe han jad ki life perfect ho nahi sakdi. That's just the reality. So jinna chik jehdi saadi conditioning sanu mili vi a ki you know je tusi wife banna ho vi tusi perfect banna, je tusi daughter banna ho vi tusi perfect banna, je tusi ik maa banna tusi perfect, je tusi ik mother in law banna tusi perfect, you know har role de vich sanu perfection chahidi hai, ne belief system ek conditions saade to aiyan kyunki sanu eh pass down kitiyan gaiyan ma. So because assi and assi oh journey nu bhul jaane a, every you know rishte messy ne, that's the reality, right? It's true. Be it a child, be it a you know husband wife, be it a relationships are messy, you know, like if you're gonna je tusi apna ghar vartoge it's gonna get messy, you know. Sometimes I look at people's Instagram pictures, I'm like, oh my god, why is my house why am I in this messy house? But then you realize, because so that's what we want, but it's not attainable, you know.
ਉਹ ਅਟੇਨਬਲ ਨਹੀਂ ਆ ਬਿਕਾਜ਼ ਰੋਜ਼ ਨਾਤੇ ਦੀਆਂ ਇੰਟਰੈਕਸ਼ਨਸ ਦੇ ਵਿੱਚ ਇਹਨਾਂ ਚੀਜ਼ਾਂ ਦਾ ਮੈਸ ਹੋਣਾ, ਇਹਨਾਂ ਚੀਜ਼ਾਂ ਦੇ ਵਿੱਚ ਗਲਤੀਆਂ ਦਾ ਹੋਣਾ, ਇਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਔਂਕੜਾਂ ਆਉਣੀਆਂ, ਇਟਸ ਨੈਚੁਰਲ ਐਂਡ ਇਟਸ ਵੈਰੀ ਨੋਰਮਲ। ਐਂਡ ਹੋਇਆ ਕੀ ਆ ਕਿ ਉਸ ਨੋਰਮਲ ਨੂੰ ਅਸੀਂ ਸ਼ਰਮ ਮੰਨੀ ਬੈਠੇ ਐਂਡ ਵੀਵ ਇੰਟਰਨਲਾਈਜ਼ਡ ਇਟ ਕਿ ਇਟਸ ਅ ਸ਼ੇਮ, ਯੂ ਨੋ ਮਾਈ ਚਾਈਲਡ ਡਜ਼ਨਟ ਗੈਟ ਸੀ ਮਾਈਨਸ, ਮੇਰਾ ਬੱਚਾ ਸੀ ਮਾਈਨਸ ਲੈ ਕੇ ਦੈਟਸ ਅ ਸ਼ੇਮ, ਮੇਰਾ ਬੱਚਾ ਬਿਮਾਰ ਆ ਦੈਟਸ ਅ ਸ਼ੇਮ ਔਨ ਮੀ, ਯੂ ਨੋ ਮੇਰੇ ਬੱਚੇ ਨੂੰ ਸਕੂਲ 'ਚ ਕੋਈ ਬੁਲਿੰਗ ਕਰ ਰਿਹਾ ਦੈਟਸ ਸ਼ੇਮ ਔਨ ਮੀ, ਯੂ ਨੋ ਮੇਰੇ ਬੱਚੇ ਨੂੰ ਕੋਈ ਰਿਸ਼ਤੇਦਾਰ ਪਸੰਦ ਨਹੀਂ ਕਰ ਰਿਹਾ ਸ਼ੇਮ ਔਨ ਮੀ, ਯੂ ਨੋ ਮੈਂ ਮਦਰ ਬਣ ਨਹੀਂ ਬਣ ਸਕਦੀ ਸ਼ੇਮ ਔਨ ਮੀ, ਯੂ ਨੋ ਮੇਰਾ ਡਿਵੋਰਸ ਹੋ ਗਿਆ ਸ਼ੇਮ ਔਨ ਮੀ। ਉਹ ਕਿ ਉਹ ਇਮੇਜਿਨ ਕਰੋ ਵੀ ਉਹ ਕਿੰਨੀ ਸਾਰੀ ਗਿਲਟ ਹੈ, ਕਿਉਂਕਿ ਇੱਕ ਬੱਚੇ ਨੂੰ ਇੱਕ ਚੰਗਾ ਇਨਸਾਨ ਬਣਾਉਣ ਦੀ ਜ਼ਿੰਮੇਦਾਰੀ ਕਿਤੇ ਨਾ ਕਿਤੇ ਮਾਂ ਦੇ ਮੋਢਿਆਂ 'ਤੇ ਹੁੰਦੀ ਹੈ ਆਪਣੇ ਕਲਚਰ ਦੇ ਵਿੱਚ, ਕਿ ਤੇਰੀ ਜ਼ਿੰਮੇਦਾਰੀ ਹੈ। ਮੇਰੀ ਮਰਦ ਪ੍ਰਧਾਨ ਸਮਾਜ ਦੇ ਵਿੱਚ ਆਮ ਤੌਰ 'ਤੇ ਹਾਲੇ ਵੀ ਇਹ ਬਹੁਤ ਹੱਦ ਤੱਕ ਸੋਚਿਆ ਜਾਂਦਾ ਕਿ ਰੋਜ਼ੀ ਰੋਟੀ ਦਾ ਜਿਹੜਾ ਹਿੱਲਾ ਹੈ ਉਹ ਮੈਂ ਕਰ ਲੂੰ, ਬੱਚਿਆਂ ਨੂੰ ਪਾਲਣਾ ਇਹ ਤੇਰੀ ਰਿਸਪੋਂਸਿਬਿਲਿਟੀ ਹੈ। ਅਨਸਪੋਕਨ ਰੂਲ ਜਿਹੜਾ ਇਹ ਬਣਿਆ ਹੋਇਆ ਨਾ, ਉਹ ਬਹੁਤ ਹੱਦ ਤੱਕ ਹਾਵੀ ਹੋ ਜਾਂਦਾ। ਹੁਣ ਆਦਮੀ ਜੇ ਕੰਮ ਉੱਤੇ ਜਾ ਰਿਹਾ, ਕੰਮ 'ਤੇ ਉਹ ਕਿਸ ਤਰ੍ਹਾਂ ਪਰਫੋਰਮ ਕਰ ਰਿਹਾ ਕਿਸੇ ਨੂੰ ਨਹੀਂ ਪਤਾ, ਪਰ ਜਦੋਂ ਇੱਕ ਮਾਂ ਫੇਲ ਹੋ ਰਹੀ ਹੈ ਜਾਂ ਉਹਨੂੰ ਲੱਗਦਾ ਆਪਣੀਆਂ ਨਜ਼ਰਾਂ ਦੇ ਵਿੱਚ ਉਹ ਉਹਨਾਂ ਨਹੀਂ ਕਰ ਰਹੀ ਜੋ ਉਹਨੂੰ ਕਰਨਾ ਚਾਹੀਦਾ, ਤਾਂ ਉਹਦਾ ਨਤੀਜਾ ਤੁਹਾਡੇ ਸਾਹਮਣੇ ਹੈ। ਜੇ ਬੱਚੇ ਦਾ A+ ਨਹੀਂ ਆਇਆ, ਉਹ ਨਤੀਜਾ ਤੁਹਾਡੇ ਸਾਹਮਣੇ ਹੈ। ਐਂਡ ਤੁਸੀਂ ਦੇਖੋ ਕਿ ਕਲਚਰਲੀ ਇੱਕ ਜਿਹੜਾ ਇੱਕ ਘਰ ਵੀ ਆ, ਇੱਕ ਜਿਹੜੀ ਫੈਮਿਲੀ ਡਾਇਨਾਮਿਕਸ, ਉਹ ਕਲਚਰ ਨੂੰ ਰੈਪਰਜ਼ੈਂਟ ਕਰਦੀ ਆ। ਇੱਕ ਜੇ ਮਾਂ ਇੱਕ ਬੱਚਾ ਨਹੀਂ ਪੜ੍ਹ ਰਿਹਾ ਤੇ ਕਿਹਨੂੰ ਬਲੇਮ ਦਿੱਤਾ ਜਾਂਦਾ ਘਰ 'ਚ, ਯੂ ਨੋ ਇੱਕ ਮਦਰ ਨੂੰ ਕੀਤਾ ਜਾਂਦਾ ਵਾ। ਸੋ ਇੰਨਾ ਡਿਸਟੋਰਟਡ ਬਿਕਾਜ਼ ਤਰੰਨਮ ਇੱਕ ਦੁਖੀ ਮਾਂ ਲਈ ਇੱਕ ਖੁਸ਼ ਵਾਲਾ ਬੱਚਾ ਪਾਲਣਾ ਬਹੁਤ ਔਖੀ ਕੰਮ। ਜਦੋਂ ਅਸੀਂ ਆਪ ਇੱਕ ਗਿਲਟ ਤੇ ਇੱਕ ਸ਼ਰਮਸਾਰ ਦੇ ਵਿੱਚੋਂ, ਤੁਸੀਂ ਦੇਖਿਓ ਕਿ ਜਦੋਂ ਵੀ ਇਸ ਭਾਵਨਾਵਾਂ ਦੇ ਵਿੱਚ ਅਸੀਂ ਸਾਰੇ ਲੰਘਦੇ ਹਾਂ, ਅਸੀਂ ਉਸ ਵਕਤ ਇੱਕ ਚੰਗੀ ਰਿਸ਼ਤਾ ਨਹੀਂ ਨਿਭਾ ਸਕਦੇ। ਯੂ ਨੋ ਵਨ ਤੁਸੀਂ ਜਦੋਂ ਗਿਲਟ 'ਚ ਆ, ਜਦੋਂ ਤੁਸੀਂ ਸ਼ਰਮ 'ਚ ਆ, ਜਦੋਂ ਤੁਸੀਂ ਇਹਨਾਂ ਸਾਰੀਆਂ ਭਾਵਨਾਵਾਂ ਦੇ ਵਿੱਚ ਜੁੜੇ ਹੁੰਦੇ ਹੋ, ਯੂ ਨੋ ਤੁਸੀਂ ਇੱਕ ਇੱਕ ਕੌਮ ਤੇ ਕੰਪੈਸ਼ਨ ਵਾਲੀ ਮਾਂ ਜਾਂ ਕੋਈ ਵੀ ਰਿਸ਼ਤਾ 'ਚ ਜਦੋਂ ਤੁਸੀਂ ਹੁੰਦੇ ਆ, ਤੁਸੀਂ ਨਹੀਂ ਬਣ ਸਕਦੇ। ਸੋ ਸਾਨੂੰ ਜਿਹੜੀ ਇਹ ਪਰਸੈਪਸ਼ਨ ਅਸੀਂ ਲਈ ਵੀ ਆ, ਸਾਡੇ ਰਿਸ਼ਤੇ ਤਰਨਮ ਇਸ ਕਰਕੇ ਨਹੀਂ ਖਰਾਬ ਹੁੰਦੇ ਕਿ ਅਸੀਂ ਮਿਸਟੇਕਸ ਕਰਦੇ, ਸਾਡੇ ਰਿਸ਼ਤੇ ਖਰਾਬ ਆ ਕਿ ਸਾਡੇ ਕੋਲ ਰਿਪੇਅਰਿੰਗ ਸਿਸਟਮ ਹੈ ਨਹੀਂ ਸਾਡੇ ਕੋਲ। ਐਂਡ ਬਿਕਾਜ਼ ਸਾਨੂੰ ਸਿਰਫ ਗਿਲਟ ਤੇ ਸ਼ੇਮ ਹੀ ਕਰਨੀ ਆਉਂਦੀ ਆ, ਯੂ ਨੋ ਐਂਡ ਮੈਂ ਅਕਸਰ ਯੂ ਨੋ ਆਪਦੇ ਕਲਾਇੰਟਸ ਨੂੰ ਪੁੱਛਦੀ ਨੇ ਕਿ ਤੁਸੀਂ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਹੋ, ਤੁਸੀਂ ਯੂ ਨੋ ਲੈਸੇ ਤੁਸੀਂ ਇੱਕ ਟਰੱਕ ਡਰਾਈਵ ਕਰਦੇ ਹੋ ਜਾਂ ਕਿਸੇ ਵੀ ਹੋਰ ਤਰੀਕੇ ਨਾਲ, ਤੁਸੀਂ ਹਮੇਸ਼ਾ ਉਸ ਤੋਂ ਸਿੱਖਦੇ ਆ, ਯੂ ਨੋ ਤੁਸੀਂ ਉਹਨਾਂ ਗਲਤੀਆਂ ਨੂੰ ਇੱਕ ਇੱਕ ਲੈਸਨ ਬਣਾ ਰਹੇ ਹਾਂ, ਪਰ ਰਿਸ਼ਤੇ 'ਚ ਨਹੀਂ ਅਸੀਂ ਬਣਾ ਸਕਦੇ ਹੋ। ਵਿੱਚ ਤਾਂ ਅਸੀਂ ਗਿਲਟ ਲੈ ਕੇ ਬੈਠ ਜਾਂਦੇ, ਰਿਸ਼ਤਿਆਂ ਦੇ ਵਿੱਚ ਤਾਂ ਅਸੀਂ ਸ਼ੇਮ ਲੈ ਕੇ ਬੈਠ ਜਾਂਦੇ ਹਾਂ, ਬਿਕਾਜ਼ ਜੋ ਲੋਕਾਂ ਨੇ ਸਾਨੂੰ ਮਾਡਲ ਕੀਤਾ ਉਹਨਾਂ ਨੇ ਇਹੀ ਚੀਜ਼ਾਂ ਮਾਡਲ ਕੀਤੀਆਂ ਸਾਡੇ ਲਈ। ਸੋ ਸਾਨੂੰ ਗਿਲਟ ਤੇ ਸ਼ੇਮ ਕਰਨੀ ਬਹੁਤ ਜਿਵੇਂ ਆਪਾਂ ਕਹਿੰਦੇ ਨੇ ਹੈਬਿਟ ਆ, ਆਦਤ ਬਣੀ ਵੀ। ਮੈਂ ਕਈ ਲੇਡੀਜ਼ ਨੂੰ ਦੇਖਿਆ ਜੋ ਨੈਚੁਰਲੀ ਬ੍ਰੈਸਟ ਫੀਡਿੰਗ ਨਹੀਂ ਕਰ ਸਕਦੀਆਂ ਆਪਣੇ ਬੱਚਿਆਂ ਵਾਸਤੇ, ਉਹਨਾਂ ਨੂੰ ਜੋ ਗਿਲਟ ਦਿੱਤੀ ਜਾਂਦੀ ਹੈ। ਪਹਿਲਾਂ ਤਾਂ ਗਿਲਟ ਇਸ ਲਈ ਦਿੱਤੀ ਜਾਂਦੀ ਹੈ ਕਿ ਨੈਚੁਰਲ ਬਰਥ ਨਹੀਂ ਦਿੱਤਾ। ਕਈ ਲੋਕਾਂ ਨੂੰ ਮੈਂ ਇਹ ਕਹਿੰਦੇ ਸੁਣਿਆ, ਮੈਨੂੰ ਹਾਲੇ ਤੱਕ ਯਾਦ ਹੈ ਕਿ ਮੇਰੀ ਬੇਟੀ ਬ੍ਰੀਚ ਹੋਣ ਕਰਕੇ ਸੀ ਸੈਕਸ਼ਨ ਹੋਇਆ, ਅਤੇ ਕਿਸੇ ਨੇ ਕਮੈਂਟ ਕੀਤਾ ਕਿ ਤੁਸੀਂ ਸਹੀ ਅਸਲੀ ਮਾਂ ਉਦੋਂ ਤੱਕ ਨਹੀਂ ਬਣਦੇ ਜਦੋਂ ਤੱਕ ਤੁਸੀਂ ਨੈਚੁਰਲ ਤਰੀਕੇ ਨਾਲ ਬੱਚੇ ਨੂੰ ਜਨਮ ਨਹੀਂ ਦਿੰਦੇ। ਸੋ ਸਮਾਜ ਦੇ ਵਿੱਚ ਆ ਜਿਹੜੀਆਂ ਚੀਜ਼ਾਂ ਬਣੀਆਂ ਹੋਈਆਂ ਨੇ, ਫਿਰ ਜੇ ਤੁਸੀਂ ਬ੍ਰੈਸਟ ਫੀਡਿੰਗ ਸਾਲ ਡੇਢ ਸਾਲ ਨਹੀਂ ਬੱਚੇ ਦੀ ਕੀਤੀ, ਤੁਸੀਂ ਬੱਚੇ ਨੂੰ ਫਾਰਮੂਲਾ ਦੇ ਰਹੇ ਹੋ, ਤਾਂ ਤੁਸੀਂ ਸਹੀ ਮਾਂ ਨਹੀਂ ਹੋ, ਤੁਸੀਂ ਗਲਤ ਮਾਂ ਹੋ। ਜੀ ਹਾਂ, ਐਂਡ ਤੁਸੀਂ ਦੇਖੋ ਕਿ ਤਰੰਨਮ ਐਸ਼ਲੀ ਜੋ ਆਪਾਂ ਡਿਸਕਸ਼ਨ ਕਰ ਰਹੇ ਨਾ, ਇਟਸ ਵੈਰੀ ਇੰਪੋਰਟੈਂਟ। ਜਿੰਨਾ ਚਿਰ ਕਿ ਇੱਕ ਮਾਂ ਦੀ ਜ਼ਿੰਦਗੀ ਅਸੀਂ ਸੌਖੀ ਨਹੀਂ ਕਰ ਸਕਦੇ, ਉਨਾ ਚਿਰ ਉਹ ਬੱਚੇ ਨੂੰ ਸੌਖੀ ਤਰ੍ਹਾਂ ਪਾਲ ਨਹੀਂ ਸਕੂਗੀ। ਵਾਕਈ ਯੂ ਨੋ ਜਿੰਨਾ ਚਿਰ ਅਸੀਂ ਇੱਕ ਮਾਂ ਨੂੰ, ਕਿਉਂਕਿ ਦੇਖੋ ਇੱਕ ਮਾਂ ਨੇ ਬੱਚੇ ਨੂੰ ਪਾਲਣਾ ਵਾ ਤੇ ਪਰ ਮਾਂ ਨੂੰ ਵੀ ਕਿਸੇ ਨੇ ਪਾਲਣਾ। ਯੂ ਨੋ ਤੁਸੀਂ ਬੱਚਿਆਂ ਦੀ ਟੇਕ ਕੇਅਰ ਕਰਦੇ ਹੋ, ਤੁਹਾਡੇ ਲਈ ਵੀ ਇੱਕ ਰਿਸੋਰਸ ਹੋਣਾ ਚਾਹੀਦਾ ਜਿੱਥੇ ਤੁਹਾਡੀ ਵੀ ਟੇਕ ਕੇਅਰ ਹੋਵੇ, ਵਰਨਾ ਤੁਸੀਂ ਦੇਖੋ ਕਿ ਤੁਸੀਂ ਉਹ ਚੀਜ਼ ਕਿਸੇ ਨੂੰ ਦੇ ਨਹੀਂ ਸਕਦੇ ਜਿਹੜੀ ਹਜੇ ਤਾਂ ਤੁਹਾਡੇ ਕੋਲ ਨਹੀਂ ਹੈਗੀ। ਇਟਸ ਸੋ ਟਰੂ। ਔਰ ਜਦੋਂ ਤੁਸੀਂ ਮਾਂ ਖੁਸ਼ ਹੁੰਦੀ ਹੈ ਨਾ, ਤਾਂ ਤੁਸੀਂ ਦੇਖਦੇ ਹੋ ਕਿ ਬੱਚੇ ਵੀ ਉਹ ਐਨਰਜੀ ਫੀਲ ਕਰਦੇ ਨੇ, ਐਬਜ਼ੋਰਬ ਕਰਦੇ ਨੇ, ਉਹਨਾਂ ਨੂੰ ਵੀ ਇਹ ਸਮਝ ਹੁੰਦੀ ਹੈ ਕਿ ਮੋਮ ਠੀਕ ਨੇ, ਉਹਨਾਂ ਦੀ ਥਕਾਵਟ ਦੂਰ ਹੋ ਚੁੱਕੀ ਹੈ, ਉਹ ਰੈਸਟਡ ਨੇ। ਇਹ ਚੀਜ਼ ਨਾ ਹੌਲੀ ਹੌਲੀ ਆਉਂਦੀ ਹੈ ਸਮਝ, ਕਿ ਥੋੜ੍ਹਾ ਜਿਹਾ ਸੈਲਫਿਸ਼ ਹੋਣਾ, ਆਪਣੇ ਦਿਨ ਵਿੱਚੋਂ 20-25 ਮਿੰਟ ਆਪਣੇ ਲਈ ਕੱਢ ਲੈਣੇ, 1 ਘੰਟਾ ਆਪਣੇ ਲਈ ਕੱਢ ਲੈਣਾ, ਇਹ ਗਿਲਟੀ ਫੀਲ ਹੋਣ ਦੀ ਲੋੜ ਨਹੀਂ ਹੈ, ਤੁਸੀਂ ਸੈਲਫਿਸ਼ ਨਹੀਂ ਹੋ, ਤੁਸੀਂ ਆਪਣਾ ਖਿਆਲ ਰੱਖ ਰਹੇ ਹੋ ਤਾਂ ਕਿ ਤੁਸੀਂ ਬੱਚਿਆਂ ਦਾ ਖਿਆਲ ਰੱਖ ਸਕੋ।
ਜੀ ਹਾਂ, ਐਂਡ ਦੇਖੋ ਤੁਸੀਂ ਆਪਾਂ ਨੋਰਮਲ ਲੈਵਲ ਤੇ ਆਪਾਂ ਇਹਨੂੰ ਸੈਲਫ ਕੇਅਰ ਨਹੀਂ, ਆਪਾਂ ਸੈਲਫਿਸ਼ ਕਹਿੰਦੇ ਹਾਂ ਬਿਲਕੁਲ ਜਸਟ ਅ ਵਰਡਿੰਗ ਟੂ, ਲਾਈਕ ਸਾਨੂੰ ਹੀ ਆ ਕਿ ਜੇ ਅਸੀਂ ਇਹ ਸੋਚੀਏ ਵੀ ਦਿਸ ਇਜ਼ ਸੈਲਫ ਕੇਅਰ, ਪਰ ਸਾਨੂੰ ਔਰਤਾਂ ਨੂੰ ਜੇ ਅਸੀਂ ਆਪਦੀ ਟੇਕ ਕੇਅਰ ਕਰਨ ਲੱਗ ਜਾਈਏ, ਇਨ ਜਨਰਲ ਆਈ ਥਿੰਕ ਸਾਡੇ ਤੇ ਇੰਨੇ ਪ੍ਰੈਸ਼ਰ ਆ ਕਿ ਸਾਨੂੰ ਹਰ ਚੀਜ਼ ਦੇ ਵਿੱਚ ਪਰਫੈਕਟ ਹੋਣਾ, ਐਂਡ ਆਲਰੇਡੀ ਅਸੀਂ ਗੁੱਡ ਸੈਲਫ ਕੇਅਰ ਨਹੀਂ ਕਰਦੀਆਂ ਵਿਦਆਊਟ ਐਨੀ ਟਾਈਟਲ ਆਲਰੇਡੀ, ਕਿਉਂਕਿ ਜਿਹੜੀ ਸਾਡੀ ਕੰਡੀਸ਼ਨਿੰਗ ਆ, ਸਾਡੀ ਬਿਲੀਫ ਸਿਸਟਮ ਆਈ ਆ, ਉਹ ਸਾਨੂੰ ਕਿ ਅਸੀਂ ਵੀ ਹੈਵ ਟੂ ਟੇਕ ਕੇਅਰ ਆਫ ਅਦਰ ਪੀਪਲ, ਐਂਡ ਸੋ ਇਹ ਬੜਾ ਜ਼ਰੂਰੀ ਹੈ ਤਰੰਨਮ ਕਿ ਅਸੀਂ ਇੱਕ ਮਾਂ ਨੂੰ ਜਿਸ ਨਜ਼ਰੀਏ ਨਾਲ ਦੇਖਦੇ ਹਾਂ, ਉਸ ਨਜ਼ਰੀਏ ਨੂੰ ਅਸੀਂ ਬਦਲੀਏ, ਐਂਡ ਇਹ ਬੜਾ ਜ਼ਰੂਰੀ ਹੈ ਕਿ ਇੱਕ ਜਿਹੜਾ ਬੱਚਾ ਵਾ ਜਿਹੜਾ ਪਲ ਰਿਹਾ ਵਾ, ਉਹ ਸਾਨੂੰ ਉਹ ਇੱਕ ਗਲਤੀਆਂ ਕਰਨ ਤੋਂ, ਕਿਉਂਕਿ ਜਦੋਂ ਅਸੀਂ ਪਰਫੈਕਸ਼ਨ ਵੱਲ ਜਾਂਦੇ ਨਾ, ਅਸੀਂ ਬਹੁਤ ਗਲਤ ਸਟੈਂਡਰਡ ਸੈੱਟ ਕਰਦੇ ਹਾਂ ਆਪਣੇ ਬੱਚੇ ਵੱਲ, ਬਿਕਾਜ਼ ਦੈਟ ਮੀਨਸ ਕਿ ਅਸੀਂ ਗਲਤੀ ਕਰ ਹੀ ਨਹੀਂ ਸਕਦੇ, ਦੇਰ ਇਜ਼ ਨੋ ਰੂਮ ਕਿ ਤੁਸੀਂ ਕੋਈ ਮਿਸਟੇਕ ਕਰ ਸਕਦੇ, ਐਂਡ ਪਹਿਲਾਂ ਐਂਗਜ਼ਾਇਟੀ ਬਹੁਤ ਕਿਉਂ ਵੱਧ ਚੁੱਕੀ ਆ ਤਰ੍ਹਾਂ ਨਾਲ, ਪਹਿਲਾਂ 3-4 ਸਾਲ ਪਹਿਲਾਂ ਉਹ ਕਹਿੰਦੇ ਸੀ ਕਿ ਇੱਕ ਬੱਚਾ ਡਾਇਗਨੋਸ ਹੋਇਆ ਵਿਆ ਐਂਗਜ਼ਾਇਟੀ ਡਿਸਆਰਡਰ ਨਾਲ, 5 ਬੱਚਿਆਂ ਦੇ ਵਿੱਚੋਂ ਇੱਕ ਬੱਚਾ, ਪਰ ਆਈ ਥਿੰਕ ਹੁਣ ਪੈਂਡੈਮਿਕ ਦੇ ਨਾਲ ਤਾਂ ਰੇਟ ਵਧਿਆ ਹੋਣਾ ਵਾ, ਨੰਬਰ ਵਧਣ, ਕਿਉਂ ਕਿਉਂਕਿ ਅਸੀਂ ਇੱਕ ਇੱਕ ਬੜੇ ਪ੍ਰੈਸ਼ਰਾਈਜ਼ਡ ਪਰਫੈਕਸ਼ਨ ਕਲਚਰ ਦੇ ਵਿੱਚ ਰਹਿੰਦੇ ਹਾਂ, ਸੋ ਐਵਰੀ ਚਾਈਲਡ ਇਜ਼ ਐਂਕਸ਼ਸ, ਵਟ ਆਰ ਦੇ ਐਂਕਸ਼ਸ ਅਬਾਊਟ ਕਿ ਹਾਏ ਸਾਥੋਂ ਗਲਤੀ ਨਾ ਹੋ ਜੇ, ਦੈਟਸ ਲਾਈਫ, ਇਟਸ ਇਟਸ ਸਕੈਰੀ ਕਿ ਨੋਰਮਲ ਚੀਜ਼ਾਂ ਸਾਡੇ ਬੱਚੇ ਕਰਨ ਤੋਂ ਡਰਦੇ ਆ, ਬਿਕਾਜ਼ ਦੇ ਫੀਲ ਕਿ ਉਹ ਪਰਫੈਕਟ ਨਹੀਂ ਹੋਣੇ, ਕਿਉਂ ਕਿਉਂਕਿ ਅਸੀਂ ਕਲਚਰ ਉਸ ਨੂੰ ਰੈਪ੍ਰਜੈਂਟ ਕਰਦੇ ਹਾਂ ਕਿ ਜੇ ਤੂੰ ਕਰਨਾ ਤਾਂ ਪਰਫੈਕਟ ਕਰਨਾ, ਐਂਡ ਦੈਨ ਦੇਰ ਇਜ਼ ਨੋ ਰੂਮਸ ਔਰ ਸਪੇਸ ਫੋਰ ਮਿਸਟੇਕਸ। ਤੁਸੀਂ ਨਾ ਬਲਵਿੰਦਰ ਇੱਕ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ ਕਿ ਇੰਸਟਾਗ੍ਰਾਮ ਉੱਤੇ ਜਦੋਂ ਤੁਸੀਂ ਦੇਖਦੇ ਹੋ ਕਿ ਬੜੇ ਸੋਹਣੇ ਸੋਹਣੇ ਘਰ ਨੇ ਲੋਕਾਂ ਦੇ, ਇੰਨੀ ਸਾਫ਼ ਸਫਾਈ ਵਾਲੇ, ਤਾਂ ਤੁਸੀਂ ਗਿਲਟੀ ਮਹਿਸੂਸ ਕਰਦੇ ਹੋ ਕਿ ਕਿੱਦਾਂ ਕਰ ਲੈਂਦੇ ਆ। ਮੇਰਾ ਇਹ ਹਾਲ ਹੁੰਦਾ ਜਦੋਂ ਮੈਂ ਮਾਵਾਂ ਨੂੰ ਦੇਖਦੀ ਹਾਂ, ਉਹ ਸਵਾਦ ਸਵਾਦ ਖਾਣਾ ਵੀ ਬਣਾ ਰਹੀਆਂ, ਸੋਹਣੀਆਂ ਵੀ ਲੱਗ ਰਹੀਆਂ, ਆਪਣਾ ਖਿਆਲ ਵੀ ਰੱਖ ਰਹੀਆਂ, ਅਪ ਟੂ ਡੇਟ ਵੀ ਹੈ, ਜਿਮ ਵੀ ਜਾਂਦੀਆਂ ਨੇ, ਬਿਜ਼ਨਸ ਵੀ ਚਲਾ ਰਹੀਆਂ ਨੇ, ਤਾਂ ਸਾਡੇ ਵਰਗਿਆਂ ਨੂੰ ਲੱਗਦਾ ਵੀ ਓ ਮਾਈ ਗੋਸ਼ ਹਾਊ ਆਰ ਦੇ ਡੂਇੰਗ ਆਲ ਦਿਸ। ਸੋ ਇਹ ਜਿਹੜਾ ਕੰਪੈਰੀਜ਼ਨ ਹੈ ਆਪਾਂ ਰੈਗੂਲਰਲੀ ਕਰ ਰਹੇ ਹਾਂ, ਹੁਣ ਤਾਂ ਜ਼ਿਆਦਾ ਕਰ ਰਹੇ ਹਾਂ ਕਿਉਂਕਿ ਜ਼ਾਹਿਰ ਹੈ ਕਿ ਸੋਸ਼ਲ ਮੀਡੀਆ ਉੱਤੇ ਲੋਕ ਆਪਣੇ ਆਪਣੀਆਂ ਅਚੀਵਮੈਂਟਸ, ਆਪਣੇ ਸੋਹਣੇ ਜਿਹੜੇ ਬੱਚੇ ਨੇ, ਪਰਿਵਾਰ ਦੀਆਂ ਫੋਟੋਜ਼, ਘਰ ਦੀਆਂ ਵੀਡੀਓਜ਼, ਇਹ ਸਾਰਾ ਕੁਝ ਸਾਂਝਾ ਕਰ ਰਹੇ। ਸੋ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਤਾਂ ਯੂ ਨੋਟ ਗੁੱਡ ਇਨਫ? ਜੀ ਹਾਂ, ਐਂਡ ਐਗਜੈਕਟਲੀ ਤਰਨਮ, ਜਿਵੇਂ ਤੁਸੀਂ ਕਿਹਾ ਕਿ ਇੱਕ ਕੰਪੇਅਰ ਕਰਨਾ, ਆਪਣੇ ਆਪ ਨੂੰ ਕੰਪੇਅਰ ਕਰਨਾ, ਐਂਡ ਇਹ ਵੀ ਸਾਨੂੰ ਕਲਚਰਲੀ ਕੰਡੀਸ਼ਨਿੰਗ ਲਈ ਮਿਲਿਆ ਹੋਇਆ, ਕਿਉਂਕਿ ਤੁਸੀਂ ਦੇਖਿਆ ਵੀ ਆਪ ਨੂੰ ਜਿਹੜੇ ਲੋਕ ਸਾਨੂੰ ਰੇਜ਼ ਕਰ ਰਹੇ ਸੀ ਉਹ ਕਿਵੇਂ ਆਪਦੇ ਆਪ ਨੂੰ, ਕਿਉਂਕਿ ਅਕਸਰ ਮਾਵਾਂ ਕੰਪੇਅਰ ਕਰਦੀਆਂ, ਅਕਸਰ ਲੋਕ ਆਪਦੇ ਆਪ ਨੂੰ ਇੱਕ ਦੂਜੇ ਨਾਲ ਕੰਪੇਅਰ ਕਰਦੇ ਹਨ, ਅੱਜ ਕੱਲ੍ਹ ਤਾਂ ਪਲੈਟਫਾਰਮ ਬਹੁਤ ਵੱਧ ਗਿਆ ਕੰਪੇਅਰ ਕਰਨ ਦੇ, ਤੁਸੀਂ ਦੇਖੋ ਕਿ ਸੋ ਇਹਦੇ ਲਈ ਐਕਟਿਵਲੀ ਤੁਹਾਨੂੰ ਜਿਹੜੀ ਆਪਦੀ ਦਿਮਾਗ ਦੀ ਕੰਡੀਸ਼ਨਿੰਗ ਆ ਉਹ ਅਨਕੰਡੀਸ਼ਨ ਕਰਨਾ ਪੈਣਾ, ਉਹ ਰੇਜ਼ ਕਰਨਾ ਪੈਣਾ ਵਾ ਕਿ ਜਦੋਂ ਸਾਡਾ ਕੰਪੇਅਰਿੰਗ ਮੂਮੈਂਟ, ਆਪਾਂ ਅੱਗੇ ਜਾ ਕੇ ਗੱਲ ਕਰਾਂਗੇ ਕਿ ਆਪਾਂ ਗਿਲਟ ਮੂਮੈਂਟਸ ਦੇ ਨਾਲ ਡੀਲ ਕਿਵੇਂ ਕਰਦਾ, ਸੋ ਜਦੋਂ ਅਸੀਂ ਕੰਪੇਅਰ ਮਹਿਸੂਸ ਕਰਦੇ ਹਾਂ, ਜਿਹੜਾ ਕਿ ਸਾਡੀ ਸਾਰਿਆਂ ਦੀ ਜ਼ਿੰਦਗੀ 'ਚ ਆ, ਬਿਕਾਜ਼ ਨੋਰਮਲੀ ਅਸੀਂ ਇਹਨਾਂ ਚੀਜ਼ਾਂ ਨੂੰ ਸ਼ੇਅਰ ਕਰਨ ਤੋਂ ਡਰਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਕੰਪੇਅਰ ਨਹੀਂ ਕਰਦੇ, ਪਰ ਇਹਨਾਂ ਚੀਜ਼ਾਂ ਬਾਰੇ ਗੱਲਾਂ ਕਰਨਾ ਬੜਾ ਜ਼ਰੂਰੀ ਹੈ, ਬਿਕਾਜ਼ ਜਿਵੇਂ ਮੈਂ ਕਿਹਾ ਤੁਹਾਡੇ ਵੀ ਮੂਮੈਂਟ, ਸਾਡੇ ਸਾਰਿਆਂ ਦੇ ਮੂਮੈਂਟਸ ਇੱਦਾਂ ਦੇ ਆਉਂਦੇ ਆ ਜਿੱਥੇ ਸਾਨੂੰ ਲੱਗਦਾ ਕਿ ਦੂਸਰੇ ਦੀ ਲਾਈਫ ਸਾਡੇ ਨਾਲ ਬੈਟਰ ਆ, ਜਾਂ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲੈਂਦੇ ਹੋ, ਤੁਸੀਂ ਵਾਕਈ ਦੇਖਦੇ ਹੋ ਲੋਕ ਇੰਨੇ ਨੇ, ਪੈਂਡੈਮਿਕ ਦੇ ਵਿੱਚ ਤਾਂ ਇੰਨੇ ਲੋਕਾਂ ਨੇ ਖਾਣੇ ਬਣਾਏ ਤੇ ਮੈਸੇਜ ਆ, ਓ ਮਾਈ ਗੋਡ, ਤੇ ਮੈਂ ਤਾਂ ਵੀ ਬਹੁਤ ਜ਼ੀਰੋ ਆ ਇਸ ਟਾਈਮ ਕੰਮ ਦੇ ਵਿੱਚ, ਬਿਕਾਜ਼ ਐਗਜੈਕਟਲੀ ਅਸੀਂ ਸੋਚ ਅਸਨ, ਐਂਡ ਵਟ ਯੂ ਡੋਂਟ ਰੀਅਲਾਈਜ਼ ਕਿ ਉਹ ਖਾਣਾ ਜਾਂ ਕੋਈ ਚੀਜ਼ ਬਣਾਉਣ ਦੇ ਪਿੱਛੇ ਕਿੰਨੇ ਮੂਮੈਂਟਸ, ਮੈਸੀ ਮੂਮੈਂਟਸ ਵੀ ਉਹਨਾਂ ਦੇ ਹੋਣਗੇ, ਕਈ ਵਾਰ ਤੁਸੀਂ ਫੋਟੋ ਖਿਚਾਉਣੀ ਹੈ, ਇੱਕ ਫੋਟੋ ਚੱਜ ਦੀ ਖਿਚਾਉਣ ਵਾਸਤੇ ਕਿੰਨਾ ਤੁਹਾਨੂੰ ਟਾਈਮ ਲੱਗ ਜਾਂਦਾ, ਐਂਡ ਦੈਨ ਯੂ ਰੀਅਲਾਈਜ਼ ਕਿ ਯੂ ਡੋਂਟ ਯੂ ਫੋਰਗੇਟ ਕਿ ਜਿਹੜੀ ਪਹਿਲਾਂ ਵਾਲੀ ਮੈਸ ਐਂਡ ਅ ਮੈਸ ਆਫਟਰਵਰਡ, ਸੋ ਅਸੀਂ ਐਂਡ ਰਿਮੈਂਬਰ ਆਪਦੇ ਆਪ ਨੂੰ ਕੋਂਸਟੈਂਟਲੀ ਰਿਮਾਇੰਡ ਕਰਨਾ ਕਿ ਸੋਸ਼ਲ ਮੀਡੀਆ ਤੇ ਓਨਲੀ ਜਿਹੜੇ ਲੋਕ ਆਪਣੇ ਚੰਗੇ ਮੂਮੈਂਟਸ ਪਾਉਂਦੇ ਆ, ਪੀਪਲ ਡੋਂਟ ਸ਼ੋ ਦੈਟ ਦੇ ਬਿਨ ਫਾਈਟਿੰਗ, ਦੇ ਆਰਗਿਊਇੰਗ, ਸੋ ਉਦਾਂ ਦੇ ਮੂਮੈਂਟ ਨਹੀਂ ਸਾਨੂੰ ਸੋਸ਼ਲ ਮੀਡੀਆ ਦਿਖਾਉਂਦਾ, ਸੋ ਇਸ ਕਰਕੇ ਜਿਹੜੇ ਸਾਡੇ ਕੰਪੇਅਰ ਜਿਹੜੇ ਪਰਫੈਕਸ਼ਨ ਸਾਡਾ ਸਟੈਂਡਰਡ ਆ, ਤੁਸੀਂ ਕਿੱਦਾਂ ਦੇ ਪਤਲੇ ਹੋਣਾ, ਇਹ ਵੀ ਪਰਫੈਕਸ਼ਨ ਇੱਕ ਮੈਗਜ਼ੀਨ ਤੇ ਸਾਨੂੰ ਦੱਸ ਦਿੱਤਾ ਗਿਆ, ਯੂਅਰ 35 ਲੁੱਕ ਯੰਗ ਔਰ ਨੈਵਰ ਲੁੱਕ ਓਲਡ ਔਰ ਨੋ ਰਿੰਕਲ, ਬਿਕਾਜ਼ ਅਸੀਂ ਉਸ ਕਲਚਰ, ਅਸੀਂ ਪ੍ਰੋਫੈਕਸ਼ਨ ਕਲਚਰ ਦੇ ਵਿੱਚ ਉਹ ਅਸੀਂ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਪ੍ਰੋਫੈਕਸ਼ਨ ਡਰਿੰਕ ਪੀਤਾ ਹੋਇਆ ਸਾਰਿਆਂ ਨੇ, ਬਹੁਤ ਔਖਾ, ਐਂਡ ਸਾਨੂੰ ਸਾਨੂੰ ਪਤਾ ਕਿ ਇਹਦਾ ਐਂਡ ਨਹੀਂ ਗਾ ਕਿਤੇ, ਪਰ ਭੱਜੇ
आई मीन ठीक है सारे भज्जे थे, असी सोचते भी असी भी भज लिए, क्यों असी क्यों असी खड़े तो फिर भैड़ा लगता ना कि सारे भज्जे जा रहे उस चीज नूं अटेन करने वास्ते, पर यू नो असी नहीं भज रहे। सो ये बड़ा जरूरी है कि जदों थोड़े कंपेयरिंग मोमेंट होन तुसी उहनां नूं रिस्पोंड किवें करना, इहदे लई ऑनेस्ट एंड ऑथेंटिक बनो एंड यू नो महसूस करो कि चीजां साडे सारिआं दी जिंदगी दा हिस्सा ने। अच्छा, रिस्पोंड किदा करना, ये अपनी जिम्मेदारी है कि केड़ी चीज़ तुहाडे जहन दे विच ना घर कर जावे, हावी ना होवे, तुहानू गिल्टी ना महसूस करावे। पर तुसी दूजे नू की कहना है उहदे बारे भी पता होना चाहिए। मैनू याद है कि मैं जदों मेरे पहले बेटी हुई तां बेटी 5 महीने दी सी, तो मैं वापस काम ते चली गई। मैं लाइव शो होस्ट करदी हुंदी सी चाय टाइम, उदों ते उहदे विच मैं उन्ना ही टाइम ऑफ लै सकदी सी और मैं काम ते वापस जाना चाहुंदी सी। जदों तुहानू अपने काम नाल मुहब्बत हुंदी है, यू वॉन्ट टू गो बैक। और मैं कदी घर फोन नहीं किया, मैनू ऑब्वियसली गिल्टी पहले 1-2 महीने बहुत फील होया, पर मैं कदे नहीं घर फोन किया। मैनू पता सी वी उह ठीक है, उह अपने ग्रैंड मदर दे नाल है, शी इज़ ओके। पर जिहड़े आले दुआले ने, ओ माई गुडनैस यू केम बैक टू वर्क, ओ माई गुडनैस यू आर नॉट विद योर चाइल्ड, वो जिहड़ा अहसास तुहानू कराया जाता है, खासकर एज अ वर्किंग मदर, जदों तुसी काम ते जाने हो रेगुलरली, तां जदों तुसी इहो जिहियां मावां नूं मिलदे हो जिन्हां कोल लग्जरी है और उन्हां दी इह चॉइस है कि वह अपने बच्चियां दे नाल ही समां बिताना चाहुंदे, क्योंकि जो यू नो उन्हां दे पार्टनर काम ते जाउंदे उन्हां दा दैट्स एन अंडरस्टैंडिंग एंड हैट्स ऑफ टू दम, क्योंकि वह बहुत औखा काम है बच्चियां नूं कल्ले सांभणा, इट्स नॉट एन ईजी टास्क। पर वो जिहड़ा कंपैरिजन है कि साडे बच्चे ताज़ा खाणा खा रहे हैं जी, तुहाडे बच्चे सैंडविचेस खा रहे हैं, गल्लां गल्लां दे विच इहो जिहियां चीज़ां एक दूजे नूं कह देणियां, ये चीज़ ਕਿੱਦਾਂ ਰੋਕੀਏ ਆਪਣੇ ਆਪ ਨੂੰ? ਤਰਨਮ ਸਭ ਤੋਂ ਪਹਿਲਾਂ ਤਾਂ ਨਾ ਕਿ ਸਾਡੇ ਵਿੱਚ ਜਿਹੜੀਆਂ ਭਾਵਨਾਵਾਂ ਆਉਂਦੀਆਂ ਵਾ, ਐਕਚੁਅਲੀ ਗਿਲਟ ਇੱਕ ਬੁਰੀ ਇਮੋਸ਼ਨ ਨਹੀਂ ਹੈਗੀ। ਯੂ ਨੋ ਗਿਲਟ ਦਾ ਆਉਣਾ ਸਾਡੇ, ਕਿਉਂਕਿ ਸਾਡੀ ਜਿਹੜੀ ਜ਼ਿੰਦਗੀ ਦੇ ਜਿਹੜੇ ਐਕਸ਼ਨ ਆ, ਤੁਸੀਂ ਉਹਨਾਂ ਨੂੰ ਚੇਂਜ ਨਹੀਂ ਕਰ ਸਕਦੇ ਜਿਸ ਸਾਡੇ ਅੰਦਰ ਕੋਈ ਫੀਲਿੰਗ ਨਹੀਂ ਆਉਂਦੀ। ਤੁਸੀਂ ਦੇਖੋ ਕਿ ਹਰ ਜਿਹੜੀ ਫੀਲਿੰਗਸ ਆਉਂਦੀ, ਜਿਵੇਂ ਯੂ ਨੋ ਕੋਈ ਟੀਵੀ ਤੇ ਆ ਗਿਆ, ਤੁਹਾਨੂੰ ਪਤਾ ਕੋਈ ਬੱਚਾ ਸਫਰ ਕਰ ਰਿਹਾ, ਤੁਹਾਡੇ ਅੰਦਰ ਆਉਂਦੀ ਕਿ ਮੈਂ ਮਦਦ ਕਰਾਂ, ਯੂ ਨੋ ਉੱਥੇ ਫੰਡ, ਬਿਕਾਜ਼ ਤੁਹਾਡੇ ਅੰਦਰੋਂ ਫੀਲਿੰਗ ਆਉਂਦੀ, ਬਿਕਾਜ਼ ਜੇ ਤੁਸੀਂ ਨਹੀਂ ਕਰਦੇ ਤੁਹਾਨੂੰ ਗਿਲਟ ਮਹਿਸੂਸ ਹੁੰਦੀ ਹੈ ਕਿ ਓ ਮਾਈ ਗਾਡ, ਲਾਈਕ ਕੋਜ਼ ਯੂ ਨੋ ਜਿਵੇਂ ਤੁਸੀਂ ਕਾਫੀ ਸ਼ੋਜ਼ ਵੀ ਕੀਤੇ ਆ। ਸੋ ਬਹੁਤ ਲੋਕਾਂ ਨੇ ਭਾਵੁਕ ਹੋ ਕੇ ਉਹ ਚੀਜ਼ਾਂ ਸੀ ਯੂ ਨੋ ਫੰਡਸ ਇਕੱਠੇ ਕੀਤੇ, ਭਾਵੁਕ ਹੋ ਕੇ ਉਹ ਆਇਆ ਇੱਕ ਭਾਵਨਾਵਾਂ ਚੋਂ। ਤੁਸੀਂ ਦੇਖੋ ਕਿ ਜੇ ਅਸੀਂ ਸੈਂਸਿਟਿਵਿਟੀ ਨਾ ਹੋਈਏ ਯੂ ਨੋ ਇਹ ਚੀਜ਼ਾਂ ਨਾ ਹੋ ਸਕਣ, ਐਂਡ ਹੁਣ ਵੀ ਤੁਸੀਂ ਦੇਖੋ ਵੀ ਬਹੁਤ ਥਾਵਾਂ ਤੇ ਦੁਨੀਆਂ ਦੇ ਕਾਫੀ ਯੂ ਨੋ ਅੰਦੋਲਨ ਚੱਲ ਰਹੇ ਐਂਡ ਲੋਕੀ ਵੱਧ ਤੋਂ ਵੱਧ ਹਿੱਸਾ ਪਾ ਰਹੇ ਆ, ਸਾਨੂੰ ਸੈਂਸਿਟਿਵ ਆ ਸੀ, ਸਾਡੇ ਚੋਂ ਭਾਵਨਾਵਾਂ ਵਾ। ਸੋ ਭਾਵਨਾਵਾਂ ਦਾ ਹੋਣਾ ਮਾੜਾ ਨਹੀਂ, ਪਰ ਭਾਵਨਾਵਾਂ ਨੂੰ ਅਸੀਂ ਯੂਜ਼ ਕਿਸ ਤਰੀਕੇ ਨਾਲ ਕਰਦੇ ਹਾਂ, ਜਾਂ ਅਸੀਂ ਇੱਕ ਭਾਵਨਾਵਾਂ ਤੇ ਸਟੱਕ ਹੋ ਜਾਂਦੇ ਹਾਂ, ਉੱਥੇ ਸਾਨੂੰ ਟ੍ਰੇਨਿੰਗ ਚਾਹੀਦੀ, ਉੱਥੇ ਸਾਨੂੰ ਯੂ ਨੋ ਉਹਨਾਂ ਨੂੰ ਅਨਸਟੱਕ ਕਰਨ ਦੀ ਲੋੜ ਆ। ਸੋ ਫੋਰ ਐਗਜ਼ਾਮਪਲ ਜਿਵੇਂ ਤੁਸੀਂ ਇੱਕ ਐਗਜ਼ਾਮਪਲ ਦਿੱਤੀ, ਇੱਕ ਮਦਰ ਯੂ ਨੋ ਮੇਰੇ ਕੋਲ ਆਏ ਤੇ ਉਹ ਕਹਿੰਦੇ ਉਹਨਾਂ ਦੇ ਵੀ ਛੋਟਾ ਜਿਹਾ ਬੱਚਾ ਸੀ, ਤੇ ਉਦੋਂ ਬਾਅਦ ਉਹ ਸਕੂਲ ਚਲੇ ਗਏ, ਤੇ ਉਹਨਾਂ ਨੇ ਯੂ ਨੋ ਸਕੂਲ ਦੇ ਵਿੱਚ, ਤੇ ਉਹ ਕਹਿੰਦੇ ਵੀ ਹੁਣ ਮੈਂ ਆਪਣੇ, ਹੁਣ ਮੇਰਾ ਬੱਚਾ ਕਾਫੀ ਵੱਡਾ ਹੋ ਗਿਆ 8-9 ਸਾਲ ਦਾ, ਤੇ ਮੈਂ ਹੁਣ ਉਹਨੂੰ ਜਿਵੇਂ ਲੋਰੀਆਂ ਜਾਂ ਮੈਂ ਉਹ ਜਿਵੇਂ ਮੈਂ ਮਿਸ ਕੀਤੇ ਉਹ ਮੂਮੈਂਟ ਯੂ ਨੋ। ਐਂਡ ਆਮ ਤਰਨਮ ਜਿਹੜੇ ਸਾਈਕੋਲੋਜਿਸਟ ਆ ਉਹ ਕਹਿੰਦੇ ਜਿਹੜਾ ਜਿਹੜੇ ਗਿਲਟ ਆ ਨਾ ਇਹ ਦਬੇ ਹੋਏ ਆਂਸੂ ਨੇ, ਯੂ ਨੋ ਜਿਹਨੂੰ ਤੁਸੀਂ ਡੂੰਘਿਆਈ ਦੇ ਲੈਵਲ ਤੇ ਲਵੋ ਤੇ ਦਬੇ ਹੋਏ ਆਂਸੂ ਨੇ। ਬਿਕਾਜ਼ ਸੋ ਉਸ ਮਦਰ ਦੀ ਜੇ ਅਸੀਂ ਐਗਜ਼ਾਮਪਲ ਲਈਏ ਕਿ ਅਫਕੋਰਸ ਉਹ ਮਾਂ ਆਪਣੇ ਬੱਚੇ ਨਾਲ ਉਹ ਵਕਤ ਬੌਂਡ ਕਰਨਾ ਚਾਹੁੰਦੀ ਸੀ, ਤੁਸੀਂ ਦੇਖੋ ਕਿ ਉਹ ਗਰੀਫ ਕਿੱਡਾ ਵੱਡਾ, ਇਟਸ ਅ ਲਾਸ ਯੂ ਨੋ। ਇੱਕ ਮਾਂ ਦੇ ਤਲ ਤੇ ਤੁਸੀਂ ਯੂ ਨੋ ਮਹਿਸੂਸ ਕਰ ਸਕਦੇ ਹੋ ਕਿ ਉਹ ਜਦੋਂ ਪੜ੍ਹ ਰਹੇ ਸੀ ਉਹਨਾਂ ਦਾ ਬੱਚਾ ਅਫਕੋਰਸ ਵਧੀਆ ਸੇਫ ਇਨਵਾਇਰਮੈਂਟ ਦੇ ਵਿੱਚ ਪੜ੍ਹ ਰਿਹਾ ਸੀ, ਬਟ ਇਟਸ ਸਟਿਲ ਅ ਗਰੀਫ, ਇਟਸ ਸਟਿਲ ਅ ਲਾਸ। ਈਵਨ ਲਾਈਕ ਜਿਵੇਂ ਤੁਸੀਂ ਕਿਹਾ ਯੂ ਲਵ ਯੋਰ ਵਰਕ, ਯੂ ਨੋ ਜੋ ਵੀ ਆਪਣੇ ਕਈ ਵਾਰ ਇਨਵਾਇਰਮੈਂਟ ਕੰਟੈਕਟ ਹੁੰਦਾ ਆਪਾਂ ਨੂੰ ਕਈ ਡਿਸੀਜਨ ਲੈਣੇ ਪੈਂਦੇ ਆ, ਬਟ ਸਟਿਲ ਦੇਰ ਇਜ਼ ਅ ਗਰੀਫ, ਦੇਰ ਇਜ਼ ਅ ਲਾਸ ਯੂ ਨੋ ਦੈਟ ਆਈ ਐਮ ਨੋਟ ਦੇਅਰ, ਦੈਟ ਆਈ ਐਮ ਨੋਟ ਦੇਅਰ। ਐਂਡ ਅਸੀਂ ਉਹ ਜਿਹੜੀ ਗਰੀਫ ਆ ਅਸੀਂ ਉਹ ਐਕਸਪ੍ਰੈਸ ਨਹੀਂ ਕਰਦੇ, ਐਂਡ ਦੈਟ ਬਿਕਮਸ ਦ ਗਿਲਟ, ਬਿਕਾਜ਼ ਵੀ ਡੋਂਟ ਰੀਲੀ ਲਾਈਕ ਇਟ ਡਜ਼ਨਟ ਮੂਵ ਇਨ ਅਵਰ ਬਾਡੀ, ਐਂਡ ਅਸੀਂ ਉਹ ਜਿਹੜੀਆਂ ਭਾਵਨਾਵਾਂ ਉਹ ਯੂ ਨੋ ਥੋੜ੍ਹੀਆਂ ਦਬਾਉਣ ਦੀ ਕੋਸ਼ਿਸ਼ ਕਰਦੇ ਨੇ, ਗਿਲਟ ਆ ਜਾਂਦੀ ਹੈ ਸਾਡੇ ਵਿੱਚ, ਰਾਈਟ? ਸੋ ਇਹ ਬੜਾ ਜ਼ਰੂਰੀ ਹੈ ਕਿ ਜਿਹੜੀ ਗਿਲਟ ਦੇ ਥੱਲੇ ਦੱਬੇ ਆਂਸੂ ਆ ਉਹਨਾਂ ਨੂੰ ਅਸੀਂ ਮਹਿਸੂਸ ਕਰੀਏ, ਰੋਈਏ। ਫੋਰ ਐਗਜ਼ਾਮਪਲ ਇਫ ਯੂਰ ਚਾਇਲਡ ਯੂ ਨੋ ਜੇ ਤੁਹਾਡਾ ਬੱਚਾ ਯੂ ਨੋ C- ਲੈ ਆਉਂਦਾ ਜਾਂ ਸਕੂਲ ਦੇ ਵਿੱਚ ਕੁਝ ਗਲਤ ਹੋ ਜਾਂਦਾ, ਅਫਕੋਰਸ ਦੇਰ ਇਜ਼ ਅ ਲਾਸ, ਯੂਰ ਹਰਟ, ਯੂ ਨੋ ਇਹ ਪੇਨਫੁਲ ਹੈ ਕਿ ਤੁਹਾਡੇ ਬੱਚੇ ਨੂੰ ਇਹ ਪ੍ਰੋਬਲਮ ਆਈ ਹੈ। ਐਂਡ ਐਜ਼ ਅ ਮਦਰ ਐਂਡ ਯਾ ਯੂ ਨੋ ਬਿਕਾਜ਼ ਅਸੀਂ ਸੈਂਸਿਟਿਵ ਹਾਂ, ਤੁਸੀਂ ਉਸ ਬੱਚੇ ਨੂੰ ਪਾਲਿਆ, ਐਂਡ ਅਫਕੋਰਸ ਯੂ ਆਰ ਗਨ ਫੀਲ ਕਿ ਯੂ ਆਰ ਐਟ ਲਾਸ, ਯੂ ਆਰ ਗਨ ਫੀਲ ਜਦੋਂ ਤੁਹਾਡਾ ਬੱਚਾ ਪੇ, ਯੂ ਨੋ ਯੂਰ ਅ ਮਦਰ ਐਂਡ ਯੂ ਨੋ ਕਿ ਜਦੋਂ ਤੁਹਾਡਾ ਬੱਚਾ ਪੇਨ 'ਚ ਮਹਿਸੂਸ ਕਰਦਾ, ਇਟ ਜਸਟ ਕਨੈਕਟ ਵਿਦ ਯੂ, ਰਾਈਟ? ਯੂ ਨੋ ਤੁਸੀਂ ਉਹ ਮਹਿਸੂਸ ਕਰਨ ਲੱਗ ਜਾਂਦੇ ਹੋ। ਸੋ ਸਾਡਾ ਮਕਸਦ ਹੈ ਕਿ ਅਸੀਂ ਉਸ ਗਿਲਟ ਦੇ ਥੱਲੇ ਹੋਈਆਂ ਜਿਹੜੀਆਂ ਦੱਬੀਆਂ ਭਾਵਨਾਵਾਂ ਉਹਨਾਂ ਨੂੰ ਮਹਿਸੂਸ ਕਰਕੇ ਉਹਨਾਂ ਚੋਂ ਨਿਕਲੀਏ, ਐਂਡ ਇੱਕ ਜਿਹੜਾ ਜਦੋਂ ਅਸੀਂ ਮਹਿਸੂਸ ਕਰਕੇ ਨਿਕਲਦੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਪਦਾ ਵਿਵਹਾਰ ਬਦਲਦੇ ਹਾਂ।
ਸੋ ਫੋਰ ਐਗਜ਼ਾਮਪਲ ਦਿਸ ਮਦਰ ਯੂ ਨੋ ਜਿਹੜੇ ਮਦਰ ਆਪਣੇ ਬੱਚੇ ਤੋਂ ਦੂਰ ਰਹੇ ਐਂਡ ਹੁਣ ਵੀ ਜਦੋਂ ਆਪਣੇ ਬੱਚੇ ਨੂੰ ਕਈ ਵਾਰ ਛੋਟੇ ਬੱਚਿਆਂ ਨੂੰ ਪਾਲਣ ਦੀ ਕੋਸ਼ਿਸ਼ ਕਰਦੇ ਆ ਦ ਗਿਲਟ ਇਜ਼ ਕਿ ਟੂ ਕਨੈਕਟ ਵਿਦ ਦ ਚਾਈਲਡ ਮੋਰ ਯੂ ਨੋ ਦੈਟਸ ਵਟ ਸ਼ੀ ਵਾਂਟਸ ਕਿ ਮੇਰੇ ਬੱਚੇ ਨਾਲ ਮੇਰੀ ਕਨੈਕਸ਼ਨ ਵਧੇ ਯੂ ਨੋ ਬਿਕੋਜ਼ ਜਿਹੜਾ ਕਨੈਕਸ਼ਨ ਉਹਨਾਂ ਦੇ ਛੋਟੇ ਹੁੰਦੇ ਨੇ ਐਂਡ ਦ ਗਿਲਟ ਇਜ਼ ਟਰਾਇੰਗ ਟੂ ਸੇ ਕਿ ਤੁਹਾਡਾ ਜਿਹੜਾ ਕਨੈਕਸ਼ਨ ਆ ਉਹਨਾਂ ਇਮੋਸ਼ਨਲ ਕਨੈਕਸ਼ਨ ਬਣੇ ਬਿਕੋਜ਼ Obviously, you cannot do that caretaking, but you can still build a connection, an emotional connection. So, you know, na the guilt te asi work kita and then she really realized ki she needs to connect with her child at an 8-year-old level. And you can still have a relationship. So, her guilt took her to, ki unhone action change kita, unhone connection de hor tarike labbe. So, jadi saadi guilt hai na, jado saadi cho andro grieving aundi, asi grieve karde hain, properly express karde hain, it really ends up making saadi action change ho jande hain, and as a result, saadi moments of jade parenting de hain, o better ho jande hain. ਇਹ ਚੀਜ਼ ਜਿਹੜੀ ਹੈ ਨਾ ਤੁਹਾਨੂੰ ਵੱਡੇ ਹੋ ਕੇ ਰਿਅਲਾਈਜ਼ ਹੁੰਦੀ ਹੈ, ਕਿਉਂਕਿ ਨਿੱਕੇ ਹੁੰਦਿਆਂ ਨੂੰ ਤੁਸੀਂ ਸੈਲਫਿਸ਼ ਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਮਾਂ ਕੋਲੇ ਹੋਵੇ। ਮੈਂ ਇੱਕ ਐਸੀ ਫੈਮਿਲੀ 'ਚੋਂ ਹਾਂ ਜਿੱਥੇ ਲੇਡੀਜ਼ ਜਿਹੜੀਆਂ ਨੇ ਬਹੁਤ ਇੰਡੀਪੈਂਡੈਂਟ ਰਹੀਆਂ ਨੇ। ਮੇਰੇ ਨਾਨੀ ਜੀ ਸਾਰੀ ਉਮਰ ਪੜ੍ਹਾਉਂਦੇ ਰਹੇ ਆ, ਆ ਕੇ ਘਰ ਦਾ ਕੰਮ ਕਰਨਾ, ਬੱਚਿਆਂ ਨੂੰ ਸਾਂਭਣਾ। ਮੇਰੇ ਮਦਰ ਨੇ ਪੜ੍ਹਾਈ, ਮਾਸਟਰਸ ਵੀ ਮੇਰੇ ਮੇਰੇ ਬੇ ਆਈ ਥਿੰਕ ਮੇਰੇ ਬ੍ਰਦਰ ਦੇ ਬਰਥ ਤੋਂ ਬਾਅਦ ਕੀਤੀ। ਉਹ ਪੜ੍ਹਦੇ ਵੀ ਰਹੇ, ਕੰਮ ਵੀ ਕਰਦੇ ਰਹੇ, ਟਿਊਸ਼ਨਾਂ ਵੀ ਪੜ੍ਹਾਉਂਦੇ ਰਹੇ, ਸਾਰਾ ਕੁਝ ਚੱਲਦਾ ਰਿਹਾ। ਸੋ ਮੈਂ ਹਮੇਸ਼ਾ ਉਹ ਦੇਖਿਆ। ਸੋ ਮੈਨੂੰ ਕਦੇ ਇਹ ਨਹੀਂ ਸੀਗਾ ਕਿ ਜਦੋਂ ਬੱਚੇ ਹੋ ਗਏ ਇਹਦਾ ਮਤਲਬ ਕਿ ਦੈਟਸ ਇਟ। ਮੇਰੇ ਮੇਰੇ ਹਮੇਸ਼ਾ ਵਿਜ਼ਨ ਸੀ ਆਪਣੇ ਵਾਸਤੇ, ਆਪਣੇ ਗੋਲ ਸੀ, ਔਰ ਉਹ ਚੀਜ਼ ਹੁਣ ਮੈਂ ਹੌਲੀ ਹੌਲੀ ਰਿਅਲਾਈਜ਼ ਕਰਦੀ ਹਾਂ ਆਪਣੇ ਬੱਚਿਆਂ ਦੀਆਂ ਨਜ਼ਰਾਂ ਦੇ ਵਿੱਚ। ਜਦੋਂ ਤੁਹਾਡੇ ਬੱਚੇ ਤੁਹਾਨੂੰ ਕੰਮ ਵਾਸਤੇ ਤਿਆਰੀ ਕਰਦਾ ਦੇਖਦੇ ਆ, ਜਦੋਂ ਦੇਖਦੇ ਕਿ ਤੁਸੀਂ ਪ੍ਰਿਪੇਅਰ ਕਰ ਰਹੇ ਹੋ, ਤੁਸੀਂ ਹੋਮਵਰਕ ਕਰ ਰਹੇ ਹੋ, ਤੁਸੀਂ ਰੀਸਰਚ ਕਰ ਰਹੇ ਹੋ, ਤੁਸੀਂ ਕਾਲਸ ਕਰ ਰਹੇ ਹੋ ਅਤੇ ਕੰਮ ਦੀ ਗੱਲਬਾਤ ਕਰ ਰਹੇ ਹੋ, ਇੱਕ ਰਿਸਪੈਕਟ ਉਹਨਾਂ ਦੇ ਜ਼ਿਹਨ ਦੇ ਵਿੱਚ ਹੁੰਦੀ ਹੈ ਕਿ ਜੇ ਮੇਰੇ ਮਦਰ ਕੰਮ ਪ੍ਰਤੀ ਇੰਨੇ ਡੈਡੀਕੇਟਡ ਨੇ। ਕਿਉਂਕਿ ਮੈਂ ਉਹ ਚੀਜ਼ ਆਪਣੇ ਨਾਨੀ ਦੇ ਬਿਹੇਵੀਅਰ ਦੇ ਵਿੱਚ ਦੇਖੀ, ਉਹੀ ਚੀਜ਼ ਮੈਂ ਆਪਣੇ ਮਦਰ ਦੇ ਬਿਹੇਵੀਅਰ ਦੇ ਵਿੱਚ ਦੇਖੀ, ਉਹ ਇੱਕ ਲੈਵਲ ਆਫ ਰਿਸਪੈਕਟ ਆ ਜਾਂਦਾ ਹੈ ਕਿ ਕੰਮ ਪ੍ਰਤੀ ਉਹ ਤੁਸੀਂ ਕੁਝ ਸਿਖਾ ਰਹੇ ਹੋ ਇਨਡਾਇਰੈਕਟਲੀ ਆਪਣੇ ਬੱਚੇ ਨੂੰ ਕਿ ਇਸ ਤਰ੍ਹਾਂ ਕੰਮ ਦੇ ਲਈ ਮਿਹਨਤ ਕਰਨੀ ਪੈਂਦੀ ਹੈ। ਨਹੀਂ ਜੀ ਤਰਨਮ ਸੀ, ਜਦੋਂ ਅਸੀਂ ਸਾਰੀ ਪੇਰੈਂਟਿੰਗ ਦੇ ਬਾਰੇ ਗੱਲ ਕਰਦੇ ਨਾ, ਸਾਡਾ ਮਕਸਦ ਇਹ ਨਹੀਂ ਹੈਗਾ ਗਾ ਕਿ ਠੀਕ ਹੈ ਇੱਕ ਮਾਂ ਆਪਣੇ ਬੱਚੇ ਨੂੰ 8 ਘੰਟੇ ਪਾਲ ਸਕਦੀ ਹੈ, ਦੂਸਰੀ ਦਾ ਜਿਹੜਾ ਕੰਟੈਕਟ ਆ ਇਨਵਾਇਰਮੈਂਟ ਆ ਉਹ 3 ਘੰਟੇ ਦਾ ਵਾ, ਐਂਡ ਇਟਸ ਓਕੇ ਬਿਕੋਜ਼ ਇਟ ਵੈਰੀਜ਼। ਸਾਡਾ ਮਕਸਦ ਹੈ ਕਿ ਜਿਹੜੀ ਅਸੀਂ ਰਿਸ਼ਤਾ ਕਰ ਰਹੇ ਹਾਂ ਅਸੀਂ ਓਨੈਸਟੀ ਇਮਾਨਦਾਰੀ ਐਂਡ ਓਥੈਂਟਿਕ ਹੋ ਕੇ ਕਰੀਏ, ਐਂਡ ਇਟਸ ਓਕੇ ਯੂ ਨੋ ਜੇ ਤੁਹਾਨੂੰ ਆਪਣੇ ਬੱਚੇ ਨੂੰ ਇਹ ਕਹਿਣਾ ਪੈਂਦਾ ਵਾ ਕਿ ਆਈ ਐਮ ਸੋ ਸੋਰੀ ਮੇਰੇ ਕੋਲ ਸਿਰਫ 4 ਹੀ ਘੰਟੇ ਨੇ, ਆਈ ਐਮ ਸੋਰੀ ਬਟ ਆਈ ਐਮ ਗੋਇੰ ਟੂ ਮੇਕ ਸ਼ੋਰ ਦੈਟ ਦੀਜ਼ ਯੂ ਨੋ ਇਹ 4 ਘੰਟੇ ਵੀ ਸਾਡੇ ਲਈ ਇਨਫ ਹੋਣ, ਯੂ ਨੋ ਐਂਡ ਇਟਸ ਓਕੇ। ਐਂਡ ਇੱਕ ਮਾਂ ਕਹਿ ਸਕਦੀ ਕਿ ਮੇਰੇ ਕੋਲ 12 ਘੰਟੇ ਨੇ, ਦੈਟਸ ਓਕੇ, ਉਸ ਮਦਰ ਦਾ ਇਨਵਾਇਰਮੈਂਟ, ਉਸ ਮਦਰ ਦਾ ਕੰਟੈਕਟ ਆ। ਸੋ ਸਾਡੇ ਬੱਚੇ ਐਕਚੁਲੀ ਸਾਡੇ ਰਿਸ਼ਤੇ ਉਦੋਂ ਵਿਗੜਦੇ ਆ ਜਦੋਂ ਅਸੀਂ ਇੱਕ ਇਮਾਨਦਾਰੀ ਐਂਡ ਓਥੈਂਟਿਕ ਨਹੀਂ ਬਣਦੇ ਰਿਸ਼ਤਿਆਂ ਦੇ ਵਿੱਚ, ਯੂ ਨੋ। ਸੋ ਜੇ ਅਸੀਂ ਗਿਲਟ ਦੇ ਵਿੱਚ ਵੀ ਤੁਸੀਂ ਦੇਖ ਲਓ ਤਰਨਮ, ਜੇ ਉਹ ਮਦਰ ਦੇ ਨਾਲ ਵੀ ਜੇ ਤੁਸੀਂ ਕਹਿ ਸਕੋ ਯੂ ਨੋ ਆਈ ਫੀਲ ਬੈਡ ਸਮ ਟਾਈਮ ਕਿ ਮੈਂ ਛੋਟੇ ਹੁੰਦਿਆਂ ਨਾਲ ਤੁਹਾਡਾ ਟਾਈਮ ਨਹੀਂ, ਲੇਕਿਨ ਜਸਟ ਮੀ ਨੋਟ ਐਵਰੀ ਬਡੀ ਵਿਲ ਫੀਲ ਬੈਡ, ਬਟ ਜੇ ਕੋਈ ਜੇ ਕਿਸੇ ਨੂੰ ਇਹ ਗਿਲਟ ਆ, ਬਟ ਯੂ ਨੋ ਵਟ ਰਾਈਟ ਨਾਓ ਆਈ ਵਾਂਟ ਟੂ ਮੇਕ ਦ ਬੈਸਟ ਦਿਸ ਮੂਮੈਂਟ, ਆਈ ਵਾਂਟ ਟੂ ਮੇਕ ਸ਼ੋਰ ਕਿ ਸਾਡੇ ਕੋਲ ਮੈਮਰੀਜ਼ ਹੋਣ, ਯੂ ਨੋ। ਬਟ ਲਾਈਕ ਥਿੰਕ ਅਬ ਇਟ, ਯੂ ਨੋ ਦ ਚਾਈਲਡ ਬੱਚਾ ਇਹ ਰੀਅਲਾਈਜ਼ ਕਰਦਾ ਹੈਗਾ ਕਿ ਠੀਕ ਹੈ ਅਸੀਂ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਗਲਤੀਆਂ ਕਰ ਸਕਦੇ, ਗਲਤੀਆਂ ਵੀ ਨਹੀਂ ਸਾਡੀ ਵੇ ਆਫ ਲਾਈਫ ਹੋ ਸਕਦੇ ਆ, ਯੂ ਨੋ ਸਾਡੇ ਤਰੀਕੇ ਹੋ ਸਕਦੇ, ਫਿਰ ਸਾਡੀਆਂ ਭਾਵਨਾਵਾਂ ਵੀ ਉਜਾਗਰ ਹੋ ਸਕਦੀਆਂ, ਫਿਰ ਅਸੀਂ ਡੀਲ ਵੀ ਕਰ ਸਕਦੇ ਹਾਂ। ਬਿਲਕੁਲ, ਆਈ ਥਿੰਕ ਇੱਕ ਚੀਜ਼ ਜਿਹੜੀ ਨਾ ਬੈਲੈਂਸ ਆਪਣੇ ਹਸਬੈਂਡ ਦੇ ਨਾਲ ਰਿਲੇਸ਼ਨਸ਼ਿਪ ਜਿਹੜੀ ਹੈ ਨਾ, ਪਾਰਟਨਰ ਦੇ ਨਾਲ ਜਿਹੜੀ ਰਿਲੇਸ਼ਨਸ਼ਿਪ ਹੈ, ਉਹ ਇੱਕ ਬੱਚੇ ਤੋਂ ਬਾਅਦ ਬਹੁਤ ਬਦਲ ਜਾਂਦੀ ਹੈ। ਮੈਂ ਬਹੁਤ ਆਲੇ ਦੁਆਲੇ ਦੇਖਿਆ ਕਿ ਤੁਸੀਂ ਤੁਹਾਡਾ ਫੋਕਸ ਬੱਚੇ ਬਣ ਜਾਂਦੇ ਹੈ, ਐਜ਼ ਅ ਕਪਲ ਤੁਹਾਡਾ ਫੋਕਸ ਬੱਚੇ ਬਣ ਜਾਂਦੇ, ਅਤੇ ਬਹੁਤ ਗਿਲਟੀ ਫੀਲ ਕਰਦੇ ਨੇ ਲੋਕ ਜਦੋਂ ਬਾਹਰ ਨਿਕਲਣਾ ਹੁੰਦਾ ਆਪਣੇ ਹਸਬੈਂਡ ਦੇ ਨਾਲ, ਪਰ ਬੱਚੇ ਨੂੰ ਪਿੱਛੇ ਛੱਡਣਾ ਪੈਂਦਾ ਹੈ ਨਾ, ਕਿਉਂਕਿ ਤੁਸੀਂ ਉਹ ਮੂਮੈਂਟ ਜਿਹੜੀ ਆਪਣੇ ਹਸਬੈਂਡ ਨਾਲ ਸਪੈਂਡ ਕਰਨੀ ਹੈ, ਚਾਹੁੰਦੇ ਹੋ, ਪਰ ਨਾਲ ਦੀ ਨਾਲ ਤੁਸੀਂ ਓਬਵੀਅਸਲੀ ਆਪਣੇ ਬੱਚੇ ਤੋਂ ਸਮਾਂ ਨਹੀਂ ਅੱਡ ਰਹਿਣਾ ਚਾਹੁੰਦੇ। ਪਰ ਆਈ ਰਿਮੈਂਬਰ ਸੀਇੰਗ ਸਮਵਰ ਕਿ ਜੇ ਅਸੀਂ ਬੱਚਿਆਂ ਨੂੰ ਇਹ ਨਹੀਂ ਦਿਖਾਵਾਂਗੇ ਕਿ ਦਰਅਸਲ ਆਪਣੇ ਪਾਰਟਨਰ ਨੂੰ ਕਿੱਦਾਂ ਟ੍ਰੀਟ ਕਰਨਾ, ਆਪਣੇ ਪਾਰਟਨਰ ਨਾਲ ਕਿੱਦਾਂ ਸਮਾਂ ਬਿਤਾਉਣਾ, ਇਹ ਸਾਰੀਆਂ ਚੀਜ਼ਾਂ ਉਹ ਦੇਖ ਰਹੇ ਨੇ। ਉਹ ਦੇਖ ਰਹੇ ਨੇ ਕਿ ਤੁਹਾਡੀ ਇੰਡੀਵਿਜੁਐਲਿਟੀ, ਤੁਹਾਡੇ ਵੱਖ ਵੱਖ ਰੋਲਸ, ਤੁਹਾਡਾ ਪ੍ਰੋਫੈਸ਼ਨ, ਤੁਹਾਡਾ ਬੇਟੀ ਹੋਣਾ, ਤੁਹਾਡਾ ਹਸਬੈਂਡ ਹੋਣਾ, ਤੁਹਾਡਾ ਵਾਈਫ ਹੋਣਾ, ਇਹ ਸਾਰੀਆਂ ਚੀਜ਼ਾਂ ਤੁਹਾਡਾ ਹਿੱਸਾ ਨੇ। ਸਿਰਫ ਮਾਂ ਬਣਨਾ ਹੀ ਤੁਹਾਡਾ ਹਿੱਸਾ ਨਹੀਂ ਹੈ, ਯੂ ਡੂਇੰਗ ਆਲ ਆਫ ਦਿਸ, ਪਰ ਭੁੱਲ ਜਾਂਦੇ ਹਾਂ ਆਪਾਂ, ਇਟਸ ਈਜ਼ੀ ਟੂ ਸੇ ਦੈਨ ਡਨ। ਐਂਡ ਬਿਕਾਜ਼ ਐਕਚੁਅਲੀ ਸਾਡੇ ਰਿਸ਼ਤੇ ਨਾ ਅਸੀਂ ਕੋ ਡਿਪੈਂਡੈਂਟ ਆ, ਸਾਡੀ ਕੋ ਡਿਪੈਂਡੈਂਸੀ ਆ ਰਿਸ਼ਤਿਆਂ ਦੇ ਵਿੱਚ, ਯੂ ਨੋ ਰਿਸ਼ਤੇ ਸਾਡੇ, ਕਈ ਵਾਰ ਮੈਂ ਪੰਜਾਬੀ ਚ ਕਹਿੰਦੀ ਨਸ਼ਿਆਂ ਵਾਂਗੂ ਆ,
ਬਿਕਾਜ਼ ਅਸੀਂ ਲਰਨ ਕੀਤੀ ਆ ਕੋਡਿਪੈਂਡੈਂਸੀ, ਇਸ ਕਰਕੇ ਮਾੜਾ ਜਿਹਾ ਵੀ ਦੂਰ ਜਾਣਾ ਰਿਸ਼ਤੇ ਤੋਂ ਸਾਡੇ ਅੰਦਰ ਗਿਲਟ ਕ੍ਰੀਏਟ ਕਰਦਾ ਵਾ, ਸੋ ਉਹਨਾਂ ਚੀਜ਼ਾਂ ਨੂੰ ਅਸੀਂ ਆਪਣੇ ਆਪ ਦੇ ਵਿੱਚ ਮਹਿਸੂਸ ਕਰਕੇ, ਉਹਨਾਂ ਮੂਮੈਂਟਸ ਨੂੰ ਇੱਕ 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 ਗਿਲਟ ਨੂੰ ਮਹਿਸੂਸ ਕਰਕੇ ਉਸ ਤੋਂ ਨੈਕਸਟ ਵਾਲਾ ਐਕਸ਼ਨ ਲੈ। ਕਿੱਦਾਂ ਇਹ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਅਫੈਕਟ ਕਰਦੀਆਂ ਨੇ, ਇੱਕ ਇੱਕ ਮਦਰ ਨੂੰ ਇਹ ਸਾਰੀ ਗਿਲਟ ਜਿਹੜੀ ਹੈ ਜਿਹੜੀ ਤੁਸੀਂ ਚੁੱਕੀ ਫਿਰਦੇ ਹੋ, ਕੌਨਸ਼ੀਅਸਲੀ ਸਬਕੌਨਸ਼ੀਅਸਲੀ ਲੋਕਾਂ ਦੇ ਕਹਿਣ ਦੇ ਨਾਲ, ਬਿਨਾਂ ਲੋਕਾਂ ਦੇ ਕਹਿਣ ਦੇ ਨਾਲ, ਹਾਊ ਡਜ਼ ਇਟ ਅਫੈਕਟ ਯੂ? ਤੁਹਾਡੀ ਮਾਨਸਿਕ ਸਿਹਤ ਉੱਤੇ ਇਸਦਾ ਕੀ ਅਸਰ ਪੈਂਦਾ? ਦੇਖੋ ਤਰਨਮ, ਤੁਸੀਂ ਇਸ ਚੀਜ਼ ਨੂੰ ਇੱਦਾਂ ਹੀ ਲੈ ਲਓ ਕਿ ਜੇ ਤੁਸੀਂ ਇੱਕ ਫਿਜ਼ੀਕਲ ਤੌਰ ਤੇ ਇੰਜਰਡ ਹੋ, ਫਿਜ਼ੀਕਲ ਤੌਰ ਤੇ ਤੁਹਾਡੀ ਹਰ ਚੀਜ਼ ਦੁੱਖ ਰਹੀ ਹੈ, ਤੁਹਾਡੀ ਲੱਤ ਦੁੱਖ ਰਹੀ, ਤੁਹਾਡੀ ਬਾਂਹ ਦੁੱਖ ਰਹੀ ਹੈ, ਤੁਹਾਡੀਆਂ ਫਿੰਗਰ, ਤੁਹਾਡਾ ਸਿਰ ਦੁੱਖ ਰਿਹਾ, ਐਂਡ ਤੁਸੀਂ ਕੀ ਕਿਸੇ ਹੋਰ ਦੀ ਫਿਜ਼ੀਕਲ ਕੇਅਰ ਕਰ ਸਕਦੇ ਹੋ ਉਸ ਮੂਮੈਂਟ 'ਚ? ਐਂਡ ਜੇ ਕਰੋਗੇ ਵੀ ਇਹ, ਤੇ ਉਹ ਬਹੁਤ ਬਹੁਤ ਉਹ ਗੁੱਡ ਇੰਟਰੈਕਸ਼ਨ ਵਾਲੀ ਨਹੀਂ ਹੋਊਗੀ, ਬਿਕਾਜ਼ ਤੁਸੀਂ ਵੀ ਸਫ਼ਰ ਕਰ ਰਹੇ ਹੋ, ਐਂਡ ਜਿਹੜਾ ਆਈ ਮੀਨ ਇੱਕ ਬੱਚਾ ਲਾਚਾਰ ਆ, ਇੱਕ ਹੈਲਪਲੈਸ ਆ, ਉਹਨੂੰ ਉਹ ਤੁਹਾਡੇ ਤੇ ਰਿਲਾਈ ਕਰ ਰਿਹਾ, ਉਹਨੂੰ ਉਸ ਤੱਕ ਆ ਤੁਹਾਡੇ ਨਾਲ ਉਸ ਸਿਚੁਏਸ਼ਨ ਦੇ ਵਿੱਚ, ਉਹਦੇ ਕੋਲ ਚੋਇਸ ਹੈ ਨਹੀਂ ਕਿ ਉਹ ਡੋਰ ਲਾ ਕੇ ਤੁਹਾਡੇ ਪਾਰਟਨਰ ਨੂੰ ਕਹਿ ਦੇ ਕਿ ਮੈਂ ਚੱਲ ਚੱਲ ਮੈਂ ਆਈ ਕੈਨ ਨਾਟ ਹੈਂਡਲ ਯੂ, ਬਿਕਾਜ਼ ਬੱਚਾ ਸਟੱਕ ਆ, ਉਹ ਸਮਾਰਟ ਆ, ਰੀਅਲਾਈਜ਼ ਕਰਦੇ ਕਿ ਅਸੀਂ ਰਹਿਣਾ ਇੱਥੇ ਐਟ ਦ ਐਂਡ ਆਫ ਦ ਡੇ, ਰਾਈਟ? ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਤਾਂ ਕਈ ਵਾਰ ਆਪਣੇ ਪਾਰਟਨਰ ਨਾਲ ਵੀ ਜ਼ਿਆਦਾ ਖਰਾਬ ਟ੍ਰੀਟ ਕਰਦੇ ਹਾਂ, ਬਿਕਾਜ਼ ਵੀ ਨੋ ਕਿ ਉਹ ਕਿਤੇ ਵੀ ਨਹੀਂ ਜਾਣਗੇ, ਸੋ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਜਦੋਂ ਅਸੀਂ ਆਪ ਇੱਕ ਸਰੀਰਕ ਤੌਰ ਤੇ ਇੰਜਰਡ ਆ, ਜਾਂ ਸਾਨੂੰ ਸਾਡੇ ਜਿਹੜੇ ਮੂਮੈਂਟਸ ਆਫ ਦੂਸਰੇ ਦੀ ਕੇਅਰ ਕਰਨ ਦੇ ਆ, ਉਹ ਬੜੇ ਫਰਸਟ੍ਰੇਟਿੰਗ ਬਣ ਜਾਂਦੇ ਆ। ਸੋ ਜੇ ਇੱਕ ਅਸੀਂ ਬੱਚਾ ਪਾਲ ਰਹੇ ਹਾਂ, ਮਾਨਸਿਕ ਤੌਰ ਤੇ ਸਾਡਾ ਸਹੀ ਹੋਣਾ, ਮਾਨਸਿਕ ਤੌਰ ਤੇ ਸਾਡੇ ਮਨ ਦਾ ਵੀ ਤੰਦਰੁਸਤ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਜਿਹੜੇ ਸਾਡੇ ਮੂਮੈਂਟਸ ਆ, ਜਿਹੜੀਆਂ ਸਾਡੀਆਂ ਇੰਟਰੈਕਸ਼ਨਸ ਆ ਤਰਨਮ, ਉਹ ਬੜੀਆਂ ਖਰਾਬ ਬਣ ਜਾਂਦੀਆਂ ਵਾ, ਐਂਡ ਉਹਨਾਂ ਨਾਲ ਜਿਹੜਾ ਬੱਚਾ ਵਾ ਉਹ ਸਾਨੂੰ ਐਕਸਪੀਰੀਅੰਸ ਕਰਦਾ ਵਾ ਕਿ ਸਮਵਨ ਹੂ ਬਿਕਾਜ਼ ਬੱਚਿਆਂ ਨੂੰ ਨਹੀਂ ਪਤਾ ਕਿ ਸਾਡੇ ਤੇ ਪ੍ਰੈਸ਼ਰ ਬਹੁਤ ਨੇ, ਬੱਚਿਆਂ ਨੂੰ ਨਹੀਂ ਪਤਾ ਤੁਹਾਡੇ ਤੇ ਕੰਮ ਦਾ ਵੀ ਪ੍ਰੈਸ਼ਰ ਆ, ਯੂ ਆਰ ਟੇਕਿੰਗ ਕੇਅਰ ਆਫ ਅ ਮੈਰਿਜ, ਯੂ ਆਰ ਟੇਕਿੰਗ ਕੇਅਰ ਆਫ ਅ ਇਲ ਪੇਰੈਂਟ, ਬੱਚਿਆਂ ਨੂੰ ਨਹੀਂ ਪਤਾ। ਸੋ ਜਦੋਂ ਤੁਸੀਂ ਉਹਨਾਂ ਤੇ ਫਰਸਟ੍ਰੇਟਿਡ ਹੁੰਦੇ ਆ, ਜਾਂ ਤੁਸੀਂ ਉਹਨਾਂ ਤੇ ਡਿਸਅਪੁਆਇੰਟ ਹੁੰਦੇ ਆ, ਉਹਨਾਂ ਨੂੰ ਇਹ ਮਹਿਸੂਸ ਹੁੰਦਾ ਵਾ ਉਹਨਾਂ ਦੀ ਆਪਦੀ ਇੰਟਰਨਲ ਲੈਂਗੁਏਜ ਕਿ ਆਈ ਐਮ ਨਾਟ ਲਵਡ, ਆਈ ਐਮ ਨਾਟ ਕੇਅਰਡ, ਲਾਈਕ ਮੈਨੂੰ ਪਿਆਰ ਨਹੀਂ ਮਿਲ ਰਿਹਾ, ਮੈਨੂੰ ਕੇਅਰ ਨਹੀਂ ਮਿਲ ਰਹੀ, ਸੋ ਦੈਟਸ ਹਰਟਫੁਲ। ਸੋ ਇਹ ਬੜਾ ਜ਼ਰੂਰੀ, ਤੁਸੀਂ ਐਗਜ਼ਾਮਪਲ ਦੇ ਰਹੇ ਸੀ ਕਿ ਤੁਸੀਂ ਆਪਣੇ ਪਾਰਟਨਰ ਨਾਲ, ਕਿ ਜਿਹੜੀ ਇੱਕ ਮਾਂ ਬੱਚੇ ਨੂੰ ਪਾਲ ਰਹੀ ਆ ਉਹਦੀ ਵੀ ਟੇਕ ਕੇਅਰ ਹੋਵੇ, ਉਹ ਵੀ ਬਿਕਾਜ਼ ਉਹ ਵੀ ਇੱਕ ਨਵੀਂ ਮਾਂ ਬਣੀ ਆ, ਇੱਕ ਬੱਚਾ ਨਵਾਂ ਬਣਿਆ ਤੇ ਇੱਕ ਮਾਂ ਵੀ ਉਸੇ ਟਾਈਮ ਨਵੀਂ ਬਣਦੀ ਆ, ਸੋ ਜੇ ਅਸੀਂ ਇੱਕ ਮਾਂ ਦੀ, ਐਂਡ ਐਜ਼ ਅ ਕਲਚਰ ਆਈ ਥਿੰਕ ਕਮਿਊਨਿਟੀ ਆਪਾਂ ਨੂੰ ਇਹ ਕਰਨਾ ਪੈਣਾ ਵਾ, ਇਟਸ ਨਾਟ ਅਬਾਊਟ ਕਿ ਵਨ ਪਰਸਨ, ਪਰ ਉਹ ਮਦਰਸ ਦੀ ਸਾਰੇ ਪਾਸਿਓਂ ਇੱਕ ਟੇਕ ਕੇਅਰ ਹੋਵੇ, ਤਾਂ ਜੋ ਜਿਹੜੀ ਉਹ ਇਹ ਟੇਕ ਕੇਅਰ ਮਹਿਸੂਸ ਕਰਕੇ, ਬਿਕਾਜ਼ ਇਫ ਸ਼ੀ ਫੀਲਸ ਲਵਡ ਐਂਡ ਕੇਅਰਡ ਫੋਰ, ਦੈਨ that will go on to a child, and ਉਹ ਬੱਚਾ ਪਿਆਰ ਤੇ ਉਹ ਆਪਣੇ ਅੰਦਰ ਚੰਗਾ ਮਹਿਸੂਸ ਕਰੂਗਾ। ਸੋ ਹਾਂਜੀ, ਨਹੀਂ ਮੈਂ ਇਹ ਕਹਿਣ ਲੱਗੀ ਸੀ, ਮੈਂ ਕਿਹਾ ਇਹ ਆਈ ਥਿੰਕ ਇਹ ਜਿਹੜੀ ਸਪੋਰਟ ਹੈ ਨਾ ਇੱਕ ਦੂਜੇ ਨੂੰ ਕਰਨੀ, ਇਹ ਬੜੀ ਜ਼ਰੂਰੀ ਹੈ, ਇਨਸਟੈਡ ਇੱਕ ਦੂਜੇ ਨੂੰ ਗਿਲਟੀ ਫੀਲ ਕਰਾਉਣਾ, ਬੁਰਾ ਫੀਲ ਕਰਾਉਣਾ, ਇੱਕ ਦੂਜੇ ਨੂੰ ਸਪੋਰਟ ਕਰਨਾ। ਜੇ ਜਜਮੈਂਟਸ ਜਿਹੜੀਆਂ ਨੇ ਉਹ ਰੱਖ ਦੇਣੀਆਂ ਚਾਹੀਦੀਆਂ ਸਾਈਡ 'ਤੇ, ਜੇ ਕਿਸੇ ਔਰਤ ਨੇ ਡਿਸੀਜਨ ਲਿਆ ਕਿ ਉਹ ਕੰਮ 'ਤੇ ਜਾ ਰਹੀ ਹੈ ਜਾਂ ਘਰੇ ਇੰਨਾ ਟਾਈਮ ਸਪੈਂਡ ਕਰ ਰਹੀ ਹੈ ਜਾਂ ਕੰਮ 'ਤੇ ਵਾਪਸ ਨਹੀਂ ਜਾਣਾ ਚਾਹੁੰਦੀ, ਘਰੇ ਰਹਿਣਾ ਚਾਹੁੰਦੀ ਹੈ, ਜਾਂ ਉਹਦੇ ਹਸਬੈਂਡ ਘਰੇ ਰਹਿ ਕੇ ਬੱਚਾ ਪਾਲ ਰਹੇ ਨੇ ਉਹ ਕੰਮ 'ਤੇ ਜਾ ਰਹੀ ਹੈ, ਇਹ ਸਾਰੀਆਂ ਚੀਜ਼ਾਂ, ਸਾਰੀਆਂ ਜਜਮੈਂਟਸ ਜਿਹੜੀਆਂ ਨੇ, ਜਦੋਂ ਤੱਕ ਆਪਾਂ ਇਹਨਾਂ ਨੂੰ ਰੱਖ ਨਹੀਂ ਦਿੰਦੇ ਪਰਾਂ, ਅਤੇ ਉਦੋਂ ਤੱਕ ਮੈਨੂੰ ਲੱਗਦਾ ਕਿ ਗਿਲਟੀ ਫੀਲਿੰਗ ਨਾ ਆਪਾਂ ਬਾਕੀਆਂ ਨੂੰ ਅਹਿਸਾਸ ਕਰਾਉਂਦੇ ਹੀ ਰਹਾਂਗੇ। ਐਂਡ ਦੇ ਵਿੱਚ ਪਲਵਿੰਦਰ, ਜੇ ਕੋਈ ਇਨਸਾਨ ਇਸ ਗਿਲਟ ਤੋਂ ਲੰਘ ਰਿਹਾ, ਮੈਨੂੰ ਲੱਗਦਾ ਹਰ ਮਾਂ ਲੰਘ ਰਹੀ ਹੈ ਔਨ ਰੈਗੂਲਰ ਬੇਸਿਸ, ਕਿਹੜੀਆਂ ਚੀਜ਼ਾਂ ਨੇ ਆਮ ਜ਼ਿੰਦਗੀ ਦੇ ਵਿੱਚ ਜੋ ਕੀਤੀਆਂ ਜਾ ਸਕਦੀਆਂ ਨੇ ਆਪਣੇ ਆਪ ਨੂੰ ਬਿਹਤਰ ਫੀਲ ਕਰਾਉਣ ਵਾਸਤੇ? ਹਾਂਜੀ ਤਰਨਮ, ਐਗਜੈਕਟਲੀ ਜਿਵੇਂ ਤੁਸੀਂ ਉਹ ਪਲੇਨ ਦੀ ਐਗਜ਼ਾਮਪਲ ਦਿੱਤੀ, ਵੈਰੀ ਗੁੱਡ ਵਨ। ਜੀ ਹਾਂਜੀ, ਤੁਹਾਡੇ ਕੋਲ ਆਕਸੀਜਨ ਨਹੀਂ ਹੈਗੀ ਤਾਂ ਇਟਸ ਹਾਰਡ ਟੂ ਕਿਸੇ ਹੋਰ ਨੂੰ ਸੇਵ ਕਰਨਾ। ਸੋ ਜੀ ਹਾਂ, ਸੋ ਫਸਟ ਆਫ ਆਲ ਤਾਂ ਇਹ ਬੜਾ ਜ਼ਰੂਰੀ ਹੈ ਕਿ ਆਪਣਾ ਜਿਹੜਾ ਸਾਡਾ ਦਿਮਾਗ ਦਾ ਇੱਕ ਚੈਟਰ ਬਾਕਸ ਚੱਲਦਾ ਰਹਿੰਦਾ, ਜਿਹੜਾ ਕੌਂਸਟੈਂਟਲੀ ਅਸੀਂ ਜੱਜ ਕਰਦੇ ਰਹਿੰਦੇ ਹਾਂ, ਮੈਂ ਉਹ ਫੂਡ ਨਹੀਂ ਬਣਾ ਸਕਦੀ, ਮੈਂ ਉਹ ਨਹੀਂ ਕਰ ਸਕਦੀ, ਉਹ ਕੁੜੀ ਨੇ ਮੇਰੇ ਨਾਲ ਹੀ ਸਟਾਰਟ ਕੀਤਾ ਸੀ, ਔਰ ਉਹ ਦੇਖੋ ਕਿੰਨੀ ਦੂਰ ਚਲੀ ਗਈ ਹੈ, ਮੈਂ ਉੱਥੇ ਹੀ ਹਾਂ। ਬਿਕਾਜ਼ ਇਸ ਨੂੰ ਬੜਾ ਜ਼ਰੂਰੀ ਹੈ ਕਿ ਇਸ ਜਿਹੜਾ ਚੈਟਰ ਬਾਕਸ ਚੱਲਦਾ ਵਾ, ਉਹਨਾਂ ਕ੍ਰਿਟਿਸਿਜ਼ਮ ਜਿਹੜੇ ਕਮੈਂਟ ਤੁਸੀਂ ਆਪਣੇ ਬਾਰੇ ਕਹਿੰਦੇ ਆ, ਐਂਡ ਇਹ ਚੀਜ਼ਾਂ ਤੁਸੀਂ ਅਕਸਰ ਕਈ ਵਾਰ ਲੋਕਾਂ ਨਾਲ ਮੈਂ ਗੱਲ ਕਰਦੀ ਤਾਂ ਉਹ ਕਹਿੰਦੇ ਨਹੀਂ ਅਸੀਂ ਤਾਂ ਆਪਣੇ ਆਪ ਨੂੰ ਨਹੀਂ ਨਿੰਦਦੇ, ਆਪਾਂ ਕਿਸੇ ਕੋਲ ਨਹੀਂ ਨਿੰਦਦੇ, ਪਰ ਆਪਦੇ ਦਿਮਾਗ ਦੇ ਵਿੱਚ ਆਪਾਂ ਆਪਣੇ ਆਪ ਨੂੰ ਕਿੰਨਾ ਕ੍ਰਿਟਿਸਾਈਜ਼ ਕਰਦੇ ਹਾਂ। ਸੋ ਉਸ ਜਿਹੜਾ ਉਹ ਬਾਕਸ ਆ, ਉਹ ਜਿਹੜਾ ਤੁਸੀਂ ਕੌਂਸਟੈਂਟਲੀ ਕਰਦੇ ਆ, ਇਹ ਬੜਾ ਜ਼ਰੂਰੀ ਹੈ ਕਿ ਉਸਨੂੰ ਇੱਕ ਪੇਪਰ ਪੈਨ ਲਾ ਕੇ, ਬਿਕਾਜ਼ ਉਹ ਸਾਡੇ ਸਾਰਿਆਂ ਵਿੱਚ ਆਉਂਦਾ, ਬਿਕਾਜ਼ ਉਹ ਕ੍ਰਿਟਿਸਿਜ਼ਮ ਐਜ਼ ਬਚਪਨ ਦੇ ਵਿੱਚ ਸਾਨੂੰ ਕੰਡੀਸ਼ਨ ਪੂਰੀ ਭਰੀ ਗਈ ਆ, ਉਹ ਸਾਡੇ ਲਈ ਪੂਰਾ ਰਿਪੋਰਟ ਟੇਪ ਰਿਕਾਰਡ ਵਿੱਚ ਸਬਮਿਟ ਕੀਤਾ ਹੋਇਆ ਕਿ ਉਹ ਰਿਪਲੇ ਅਸੀਂ ਕਰਦੇ ਰਹਿੰਦੇ ਟਾਈਮ ਟੂ ਟਾਈਮ, ਕਿ ਅਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ 'ਚ ਗੁੱਡ ਨਹੀਂ ਹੈਗੇ ਕਿ
ਰਾਈਟ ਸੋ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਉਸ ਉਸ ਚੈਟਰ ਨੂੰ ਉਸ ਕ੍ਰਿਟਿਸਿਜ਼ਮ ਨੂੰ ਪਛਾਣ ਕੇ ਲਿਖ ਕੇ ਕਿ ਬਿਕਾਜ਼ ਜਿੰਨਾ ਚਿਕ ਅਸੀਂ ਆਪਦੇ ਆਪ ਨੂੰ ਪਿਆਰ ਤੇ ਕੰਪੈਸ਼ਨ ਨਾਲ ਨਹੀਂ ਟ੍ਰੀਟ ਕਰ ਸਕਦੇ ਬੜਾ ਔਖਾ ਵਾ ਕਿ ਸਾਡੇ ਕਿਉਂਕਿ ਜੇ ਅਸੀਂ ਆਪਦੇ ਲਈ ਕ੍ਰਿਟਿਸਿਜ਼ਮ ਆ ਤੇ ਸਾਡਾ ਜਿਹੜਾ ਕ੍ਰਿਟਿਸਿਜ਼ਮ ਜਾਂ ਅਸੀਂ ਜਿਸ ਤਰੀਕੇ ਨਾਲ ਆਪਦੇ ਬੱਚੇ ਨੂੰ ਪਲੈਟਫਾਰਮ ਤੇ ਰੱਖਾਂਗੇ ਉਹ ਵੀ ਅਸੀਂ ਕ੍ਰਿਟੀਕਲ ਤਰੀਕੇ ਨਾਲ ਰੱਖਾਂਗੇ ਸੋ ਆਪਦੇ ਦਿਮਾਗ ਦੀਆਂ ਆਪਦੀਆਂ ਕ੍ਰਿਟੀਕਲ ਸੋਚਾਂ ਜਿਹੜੀਆਂ ਤੁਹਾਡੇ ਪ੍ਰਤੀ ਤੁਹਾਡੀਆਂ ਆਪਦੀਆਂ ਉਹਨਾਂ ਨੂੰ ਪਛਾਣੋ ਉਹਨਾਂ ਨੂੰ ਦੇਖੋ ਕਿ ਉਹ ਕਿੱਥੇ ਕਿਹੜੇ ਡਰ ਆ ਮੇਰੇ ਉਹਨਾਂ ਦੇ ਅੰਦਰ ਬਿਕਾਜ਼ ਉਹਨਾਂ ਦੇ ਅੰਦਰ ਫੀਅਰ ਹੋਊਗਾ ਐਂਡ ਉਹ ਫੀਅਰ ਸਾਡੇ ਬਹੁਤ ਨਵੇਂ ਨਹੀਂ ਆ ਕਿ ਸਾਰਿਆਂ ਦੇ ਸਿਮਿਲਰ ਹੀ ਆ ਸਾਡੀ ਮਦਰ ਦੇ ਸੇਮ ਸੀਗੇ ਉਹਨਾਂ ਦੀ ਮੋਮ ਦੇ ਸੇਮ ਸੀਗੇ ਬਟ ਜਸਟ ਐਵਰੀਬਡੀ ਇਜ਼ ਜਸਟ ਵੇਅਰਿੰਗ ਡਿਫਰੈਂਟ ਕਲੋਥਸ ਵਿਦ ਸੇਮ ਪ੍ਰੋਬਲਮਸ ਐਂਡ ਵੀ ਥਿੰਕ ਇਟਸ ਡਿਫਰੈਂਟ ਪ੍ਰੋਬਲਮਸ ਬਟ ਸੇਮ ਹੀ ਆ ਸੋ ਉਹਨਾਂ ਡਰਾਂ ਨੂੰ ਉਹਨਾਂ ਦੇ ਥੱਲੇ ਹੋਏ ਡਰਾਂ ਨੂੰ ਪਛਾਣਨਾ ਐਂਡ ਸੈਕਿੰਡ ਗਿਲਟ ਮਹਿਸੂਸ ਕਰਨਾ ਬੁਰਾ ਨਹੀਂ ਹੈਗਾ ਪਰ ਗਿਲਟ ਤੇ ਸਟੱਕ ਰਹਿਣਾ ਸਾਡੀ ਲਾਈਫ ਰੋਕ ਦਿੰਦਾ ਵਾ ਸੋ ਫੋਰ ਐਗਜ਼ਾਮਪਲ ਲੈਸੇ ਜੇ ਤੁਸੀਂ ਆਪਣੇ ਬੱਚੇ ਨਾਲ ਕਿਤੇ ਉਹਨਾਂ ਦੇ ਕੰਮ ਸਕੂਲ ਦੇ ਫੰਕਸ਼ਨ ਤੇ ਜਾਣਾ ਚਾਹੁੰਦੇ ਸੀ ਤੁਸੀਂ ਨਹੀਂ ਜਾ ਸਕੇ ਬਿਕਾਜ਼ ਯੂ ਫੀਲ ਗਿਲਟੀ ਨਾ ਐਂਡ ਆਪਣੇ ਬੱਚੇ ਨਾਲ ਬੈਠ ਕੇ ਇਹ ਮਹਿਸੂਸ ਕਰਨਾ ਕਿ ਆਈ ਫੀਲ ਲਾਈਕ ਆਈ ਫੀਲ ਬੈਡ ਪਰ ਅਸੀਂ ਇਹ ਚੀਜ਼ਾਂ ਕਹਿਣ ਤੋਂ ਡਰਦੇ ਹਾਂ ਅਸੀਂ ਇਹ ਮਹਿਸੂਸ ਕਰਨ ਤੋਂ ਡਰਦੇ ਹਾਂ ਸੋ ਇਹਨਾਂ ਚੀਜ਼ਾਂ ਨੂੰ ਐਕਸਪ੍ਰੈਸ ਕਰਨਾ ਆਪਦੀ ਪੇਰੈਂਟਿੰਗ ਤੇ ਤੁਹਾਡਾ ਬੱਚਾ ਵੀ ਜਾਣ ਪਾਊਗਾ ਕਿ ਕਈ ਵਾਰ ਸਾਡੇ ਸਾਡਾ ਦਿਲ ਕਿੰਨੇ ਦੋ ਥਾਵਾਂ ਤੇ ਹੁੰਦਾ ਅਸੀਂ ਕੰਮ ਵੀ ਕਰਨੇ ਹੁੰਦੇ ਪਰ ਫਿਰ ਸਾਡਾ ਦਿਲ ਸਾਡੇ ਬੱਚੇ ਦੇ ਨਾਲ ਵੀ ਹੁੰਦਾ ਵਾ ਐਂਡ ਦਿਸ ਇਜ਼ ਮੋਰ ਰਿਲੇਟੇਬਲ ਇਨ ਲਾਈਫ ਦਿਸ ਇਜ਼ ਮੋਰ ਨੋਰਮਲ ਦੈਨ ਸੇਇੰਗ ਕਿ ਨੋ ਨੋ ਡੋਂਟ ਫੀਲ ਦੈਟ ਨੋ ਫੀਲਿੰਗ ਐਂਡ ਆਮ ਆਲ ਓਕੇ ਰਾਈਟ ਸੋ ਜੇ ਅਸੀਂ ਆਪਣੇ ਬੱਚੇ ਨੂੰ ਇਹ ਮਹਿਸੂਸ ਕਰਵਾਈਏ ਕਿ ਯੈਸ ਆਈ ਫੀਲ ਬੈਡ ਮੈਨੂੰ ਉੱਥੇ ਹੋਣਾ ਚਾਹੀਦਾ ਸੀਗਾ ਜਾਂ ਕਈ ਵਾਰ ਤੁਸੀਂ ਝਿੜਕ ਕੇ ਆਪਦੇ ਬੱਚੇ ਨਾਲ ਪੈ ਜਾਂਦੇ ਦੈਟਸ ਓਕੇ ਐਵਰੀ ਟਾਈਮ ਬਿਕਾਜ਼ ਮੋਸਟ ਆਫ ਦ ਟਾਈਮ ਕਈ ਵਾਰ ਪੇਰੈਂਟ ਮੇਰੇ ਕੋਲ ਆਉਂਦੇ ਜਾਂ ਕਈ ਵਾਰ ਉਹ ਕਹਿੰਦੇ ਕਿ ਤੁਸੀਂ ਕਾਉਂਸਲਰ ਆ ਤੁਹਾਡੇ ਕੋਲ ਪਰਫੈਕਟ ਮੋ ਮੈਂ ਕਿਹਾ ਨਹੀਂ ਨੋ ਆਈ ਡੋਂਟ ਵਾਂਟ ਟੂ ਗਿਵ ਦੈਟ ਆਊਟ ਬਿਕਾਜ਼ ਐਕਚੁਅਲੀ ਆਈ ਜਸਟ ਟ੍ਰਾਈ ਟੂ ਰਿਪੇਅਰ ਐਜ਼ ਮੱਚ ਐਜ਼ ਆਈ ਕੈਨ ਬਟ ਆਈ ਆਲਸੋ ਵੀਅਰ ਆਲ ਇਨ ਦਿਸ ਟੁਗੈਦਰ ਸੋ ਜੇ ਅਸੀਂ ਉਹਨਾਂ ਨੂੰ ਰਿਪੇਅਰਿੰਗ ਮੂਮੈਂਟਸ ਬਣਾ ਲਈਏ ਉਹਨਾਂ ਨੂੰ ਹਰ ਵੇਲੇ ਜਦੋਂ ਤੁਸੀਂ ਐਜ਼ ਅ ਪੇਰੈਂਟ ਤੁਸੀਂ ਮਹਿਸੂਸ ਕਰਦੇ ਕਿ ਮੇਰੇ ਅੰਦਰ ਗਿਲਟ ਹਿੱਟ ਕੀਤੀ ਆ ਉਹਨੂੰ ਅੰਦਰ ਪਛਾਣ ਕੇ ਉਹਨਾਂ ਦੇ ਅੰਦਰ ਮਹਿਸੂਸ ਕਰਕੇ ਆਪਣੇ ਬੱਚੇ ਨਾਲ ਗੱਲਬਾਤ ਕਰਕੇ ਜਾਂ ਕਿਸੇ ਹੋਰ ਪੇਰੈਂਟ ਨਾਲ ਗੱਲਬਾਤ ਕਰਕੇ ਐਂਡ ਮੇਕ ਸ਼ੋਰ ਜੇ ਤੁਹਾਨੂੰ ਇੱਕ ਪੇਰੈਂਟ ਦੱਸ ਰਿਹਾ ਆਪਦੀਆਂ ਫੀਲਿੰਗਸ ਟ੍ਰਾਈ ਟੂ ਅਵੋਇਡ ਕਰੋ ਕਿ ਤੁਸੀਂ ਉਹਨਾਂ ਨੂੰ ਐਡਵਾਈਸ ਦਵੋ ਬਿਕਾਜ਼ ਦੇ ਡੋਂਟ ਨੀਡ ਯੋਰ ਐਡਵਾਈਸ ਦੇ ਜਸਟ ਨੀਡ ਸੰਬਡੀ ਟੂ ਹੀਅਰ ਇਟ ਦੇ ਜਸਟ ਨੀਡ ਸੰਬਡੀ ਟੂ ਸੇ ਮੀ ਟੂ ਯਾ ਲਾਈਕ ਦਿਸ ਹੈਪਨ ਟੂ ਮੀ ਟੂ ਵਿਚ ਇਜ਼ ਮੋਸਟ ਆਫ ਅਸ ਰਾਈਟ ਲਾਈਕ ਅਸੀਂ ਕਹਿ ਸਕਦੇ ਹਾਂ ਕਿ ਮੀ ਟੂ ਲਾਈਕ ਇਹ ਚੀਜ਼ ਮੇਰੇ ਨਾਲ ਵੀ ਹੋਈ ਵੀ ਆ ਸੋ ਅਸੀਂ ਉਹਨਾਂ ਚੀਜ਼ਾਂ ਬਾਰੇ ਗੱਲਬਾਤ ਕਰ ਸਕਦੇ ਹਾਂ ਬਾਕੀ ਰੋਜ਼ ਸ਼ਾਮ ਨੂੰ ਜਾਂ ਤੁਸੀਂ ਜਦੋਂ ਪੈਣ ਵੇਲੇ ਦੋ ਤਿੰਨ ਚੀਜ਼ਾਂ ਬਾਰੇ ਇੱਕ ਗ੍ਰੈਟੀਟਿਊਡ ਜਾਂ ਸੈਲਫ ਅਪਰੀਸ਼ੀਏਸ਼ਨ ਜਿੱਥੇ ਤੁਹਾਡੇ ਬੱਚਾ ਇਸ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਮਹਿਸੂਸ ਕਰੇ ਕਿ ਇੱਥੇ ਜਿਹੜੀ ਜ਼ਿੰਦਗੀ ਉਹ ਸੈਲੀਬ੍ਰੇਟ ਕੀਤੀ ਜਾ ਰਹੀ ਹੈ ਇਟਸ ਨੋਟ ਅਬਾਊਟ ਇਫ ਯੂਅਰ ਲਿਵਿੰਗ ਇਨ ਅ ਸਮਾਲ ਹਾਊਸ ਅ ਬਿਗ ਹਾਊਸ ਇਫ ਯੂਅਰ ਇਨ ਅ ਸਮਾਲ ਕਾਰ ਬਟ ਇਟਸ ਬੀਂਗ ਸੈਲੀਬ੍ਰੇਟਡ ਸੰਬਡੀ ਇਜ਼ ਰੀਲੀ ਇੰਜੋਇੰਗ ਦ ਐਕਸਪੀਰੀਅੰਸ ਆਫ ਲਾਈਫ ਸੰਬਡੀ ਇਜ਼ ਨੋਟ ਅ ਗੁੱਡ ਡਰਾਈਵਰ ਨੋਟ ਅ ਗੁੱਡ ਨੋਟ ਅ ਗੁੱਡ ਕੁੱਕ ਬਟ ਯੂ ਕੈਨ ਹੈਵ ਫਨ ਵਿਦ ਦਮ ਦੇ ਕੈਨ ਟਾਕ ਟੂ ਯੂ ਆਈ ਥਿੰਕ ਇਹ ਬੜਾ ਜ਼ਰੂਰੀ ਹੈ ਮੈਨੂੰ ਜਿਹੜੇ ਪਲ ਮੇਰੇ ਜ਼ਿੰਦਗੀ ਦੇ ਯਾਦ ਨੇ ਔਰ ਅਕਸਰ ਇਹ ਕਿਹਾ ਜਾਂਦਾ ਸਿਆਣੇ ਵੀ ਕਹਿੰਦੇ ਕਿ ਬੱਚਿਆਂ ਨੂੰ ਚੀਜ਼ਾਂ ਨਹੀਂ ਯਾਦ ਰਹਿੰਦੀਆਂ ਜਿਹੜੇ ਪਲ ਆਪਣੇ ਮਾਪਿਆਂ ਨਾਲ ਗੁਜ਼ਾਰੇ ਨੇ ਉਹ ਯਾਦ ਰਹਿੰਦੇ ਨੇ ਔਰ ਉਹ ਪਲਾਂ ਦੀ ਭਰਮਾਰ ਆਪਣੇ ਕੋਲ ਬਹੁਤ ਕੁਛ ਹੈ ਆਪਣੇ ਕੋਲ ਦੇਣ ਲਈ ਥੈਂਕ ਯੂ ਪਵਿੰਦਰ ਗੱਲਾਂ ਬਹੁਤ ਨੇ ਕਰਨ ਵਾਲੀਆਂ ਫਿਰ ਸਮਾਂ ਹੈ ਨਹੀਂ ਵਾਜ਼ ਅ ਪਲੈਜ਼ਰ ਟਾਕਿੰਗ ਟੂ ਯੂ ਸਾਡੇ ਨਾਲ ਸ਼ਾਮਿਲ ਹੋਣ ਲਈ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਥੈਂਕ ਯੂ